भी देख रहे हो सारे दर्शकों नु मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच। उम्मीद है कि तुहाडा वीकेंड वधिया रहा होना है। अगर तुसी यूनाइटेड स्टेट्स विच सानू वेख रहे हो दैन तुहाडा वीकेंड हले भी जारी है बिकॉज अज यूनाइटेड स्टेट्स विच मेमोरियल डे दी हॉलीडे ऑब्जर्व हो रही है। लोंग वीकेंड इहदे करके काफ़ी लोगों नु इंजॉय करन नु मिला है, बट ये जो मेमोरियल डे है इहदी की इहदा इतिहास है, क्यों ये मनाया जाता है इस कंट्री दे विच, ते सब तो इंपॉर्टेंटली साडी कम्युनिटी दे विच उहदी किन्नी इनवॉल्वमेंट की देन है। मेमोरियल डे वंस अगैन अज दी डेट दे विच काफ़िया नू लगता है कि हाँ एक हॉलीडे हैगी, नैशनल हॉलीडे, बैंक्स बंद हुंदे, पोस्ट ऑफिस बंद हुंदा है, कम ते शायद तुहानू ना जाना पए, ते बच्चियां दी पार्टियां हुंदी है। बट मेमोरियल डे इस तो बहुत ज़्यादा अहमियत वाला दिन है, इट्स मोर दैन जस्ट अ लोंग वीकेंड। सो वो थोड़ी जी अज मैं तुहाडे नाल गल करना चाहनी हाँ। सब तो पहले तुहानू थोड़ा जिहा इतिहास दस दें कि ये त्यौहार ये दिन ये जिथे आपां ऑब्जर्व करदे हां इहनू ये शुरू होया सी आफ्टर द सिविल वॉर इन द 1860s। उस वॉर तो बाद जो यूनाइटेड स्टेट्स विच स्लेवरी नू लैके प्रेजिडेंट एब्राहम लिंकन दे टाइम दे विच हुई सी सिविल वॉर, उस ते ख़त्म होने तो बाद एक जनरल जो कि जो वैटरन सीगे जो शहीद हुए सी उन्हां दा एक ग्रुप बन के लीड करदा सी उन्होंने, उन्हें कहा कि जो मे दा अखीर वाला दिन हुंदा है उन्हों आपां डेकोरेशंस डे मनावांगे। डेकोरेशंस मतलब सजावट, डेकोरेशंस इस करके बिकॉज उस टाइम जो शहीद सोल्जर सीगे उन्हां दे जो ग्रेव्स सीगे, इस जनरल ने कहा कि तुसी ग्रेव्स ते जाके फुल रखने हैं इस दिन उन्हां दी याद दे विच, उन्हां दी जो सर्विस जो उन्होंने शहीदी दित्ती है उहदी याद दे विच तुसी जाके उन्हां दे ग्रेव्स नू डेकोरेट करो। ओ किस तरह डेकोरेशंस डे तो मेमोरियल डे बनया, ये 1900s दे विच वख वख वॉर्स तो बाद इन्ने ज़्यादा वैटरन्स हो गए सी इस मुल्क दे विच, इन्ने ज़्यादा शहीद हुए सी खास करके वर्ल्ड वॉर्स तो बाद, फिर वियतनाम दी भी वॉर हुई। उस इतिहास नू लैके अज मेमोरियल डे जिथे तुसी मेमोरी नू याद करदे हो, उन्हां नू रिस्पेक्ट दिंदे हो, एक दिन उस चीज़ नू एक ऑफिशियल तौर पर एक नैशनल हॉलीडे बना के हुन ये साडे लई एक जिद्दां कहिंदे ना नॉर्मल जां लोंग वीकेंड बन गया। बट इस चीज़ दे विच साडी कम्यूनिटी किस तरह फिट हुंदी है, खास करके जो वर्ल्ड वॉर सीगियां जदों ये जंगा हुईयां, हले भी इंडिया दे विच भी सिख रेजिमेंट सीगे, ਭਾਵੇਂ ਉਹ ਅੰਗਰੇਜ਼ਾਂ ਦੇ ਨਾਲ ਵਰਲਡ ਵਾਰ ਦੇ ਵਿੱਚ ਬ੍ਰਿਟਿਸ਼ ਸਾਈਡ ਦੇ ਵਿੱਚ ਰਲ ਕੇ ਉਹਨਾਂ ਨੇ ਆਪਣੀ ਲੜਾਈ ਲੜੀ, ਉਹਦੇ ਵਿੱਚ ਸਿੱਖ ਰੈਜੀਮੈਂਟ ਸੀਗੇ ਵੱਖ ਵੱਖ, ਭਾਵੇਂ ਤੁਸੀਂ ਬ੍ਰਿਟਿਸ਼ ਆਰਮੀ ਦੇ ਵਿੱਚ ਵੀ ਵੇਖ ਲਓ ਉਹਦੇ ਵਿੱਚ ਵੀ ਸਿੱਖਾਂ ਦਾ ਹਿੱਸਾ ਰਿਹਾ। ਸੋ ਇਸ ਇਤਿਹਾਸ ਨੂੰ ਆਪਾਂ ਅੱਜ ਯਾਦ ਕਰਾਂਗੇ, ਇਹਦੇ ਬਾਰੇ ਸੁਣਾਂਗੇ। ਬਟ ਮੋਸਟ ਇੰਪੋਰਟੈਂਟਲੀ ਜਿੱਥੇ ਇੱਥੇ ਖਾਸ ਕਰਕੇ ਯੂਨਾਈਟਿਡ ਸਟੇਟਸ ਦੇ ਵਿੱਚ ਜਾਂ ਅਬਰੋਡ ਬੈਠੇ ਮੁਲਕਾਂ ਦੇ ਵਿੱਚ ਸਾਡੀ ਕਮਿਊਨਿਟੀ, ਸਾਡੇ ਇਸ ਚੈਨਲ ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਜੋ ਸਾਡੀ ਕਮਿਊਨਿਟੀ ਦੀ ਅਚੀਵਮੈਂਟਸ ਹੈਗੀਆਂ ਉਹਨਾਂ ਨੂੰ ਨਾ ਕਿ ਸਿਰਫ ਹਾਈਲਾਈਟ ਕੀਤਾ ਜਾਏ ਬਟ ਉਹਨਾਂ ਦੀ ਅਵੇਅਰਨੈਸ, ਉਹਨਾਂ ਦੀ ਜਾਣਕਾਰੀ ਹੋਰਾਂ ਤੱਕ ਪਹੁੰਚਾਈ ਜਾਏ, ਆਪ ਦੀ ਕਮਿਊਨਿਟੀ ਦੇ ਵਿੱਚ ਵੀ ਅਤੇ ਦੂਜਿਆਂ ਦੇ ਵਿੱਚ ਵੀ, ਤੁਹਾਡੇ ਅਮੈਰੀਕਨ ਨੋਨ ਇੰਡੀਅਨ ਕੋਲੀਗਸ, ਫਰੈਂਡਸ, ਨੇਬਰ, ਗਵਾਂਢੀ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਸਾਡੀ ਕਮਿਊਨਿਟੀ ਦੀ ਕੀ ਦੇਣ ਰਹੀ ਹੈ ਦੁਨੀਆ ਦੀ ਵੱਡੀ ਵੱਡੀ ਜੰਗਾਂ ਦੇ ਵਿੱਚ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇਨ ਸਾਰੇ ਟੌਪਿਕਸ 'ਤੇ ਸਾਡੇ ਨਾਲ ਗੱਲ ਕਰਨ ਲਈ, ਸਾਨੂੰ ਜਾਣਕਾਰੀ ਪ੍ਰੋਵਾਈਡ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਹੈ ਵਨ ਆਫ ਮਾਈ ਫੇਵਰੇਟ ਗੈਸਟ ਜੁਆਇਨਿੰਗ ਅਸ ਫਰੋਮ ਸ਼ਿਕਾਗੋ। ਮੈਂ ਇੱਕ ਵਾਰੀ ਫਿਰ ਸਵਾਗਤ ਕਰਨਾ ਚਾਹੁੰਦੀ ਹਾਂ ਇਹਨਾਂ ਦਾ ਪ੍ਰੋਗਰਾਮ ਦੇ ਵਿੱਚ, ਸਰਵਨ ਸਿੰਘ ਬੋਲੀਨਾ ਜੀ। ਸਭ ਤੋਂ ਪਹਿਲੇ ਸਰਵਨ ਜੀ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਪਿਆਰ ਭਰੀ ਇਸ ਮੈਮੋਰੀਅਲ ਡੇ ਦੇ ਉੱਤੇ ਮੇਰੀ ਇਨਵੀਟੇਸ਼ਨ ਦੇਣ ਲਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਅਤੇ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ
कि जी महामारी चल रही है छेती तो सू निजाकत मिले तो असं मुड़ अपनी लाइफ शुरू कर सकी। एब्सोल्युटली सर, तुहाडे मुँह च घी शक्कर। सरवन जी, तुसी इस प्रोग्राम दे विच पहले आ चुके हो, तुसी सानू इस मुद्दे ते पहले भी जानकारी दित्ती है। मैनू आप नू बहुत खुशी हो रही है कि जिथे साडी कम्यूनिटी दे की हिस्टोरिकली इतिहासिक तौर ते देन रही है, इन वड्डे वड्डे यू नो हिस्ट्री दे पन्नियां दे विच ओदी गल तुसी साडे नाल हमेशा सांझी करदे हो। आई अप्रीशिएट दैट। सब तो पहले सरवन जी, you know, let's start with ke twadi is kam de vich twadi involvement kis tarah shuru hui. Tusi ek project te kafi lambe samay to kam kare ho, odi main jankari detail de vich lavangi, but first ek personal taur te tusi is passe involve kis tarah hoye? Main is vich is tarah involve hoya Ashmita ji, ke jehde sade buzurg hai ਉਹਨਾਂ ਦੀ ਦੇਣ ਜੋ ਦੁਨੀਆਂ ਨੂੰ ਹੈ ਉਹ ਕਿਤੇ ਵੀ ਨਹੀਂ ਦੱਸੀ ਜਾ ਰਹੀ, ਕਿਤੇ ਪੜ੍ਹਾਈ ਨਹੀਂ ਜਾ ਰਹੀ। ਇਸ ਚੀਜ਼ ਨੇ ਮੈਨੂੰ ਥੋੜ੍ਹਾ ਜਿਹਾ ਟੁੰਬਿਆ ਅਤੇ ਮੈਨੂੰ ਇਹ ਕਿਹਾ ਵੀ ਇਹਦੇ ਬਾਰੇ ਕੁਛ ਕਰਨਾ ਚਾਹੀਦਾ ਹੈ। ਇਟਸ ਆਲ ਸਟਾਰਟਡ ਬੈਕ ਇਨ 90s ਵੈਨ ਵਨ ਆਫ ਮਾਈ ਫਰੈਂਡ ਸੈਂਡ ਮੀ ਐਨ ਈਮੇਲ ਵੇਅਰ ਅਵਰ ਬਜ਼ੁਰਗ ਵਾਸ ਟੇਕਿੰਗ ਗੁਰੂ ਗ੍ਰੰਥ ਸਾਹਿਬ ਜੀ ਵਰਲਡ ਵਾਰ ਵਨ ਚਲੇ ਜਾ ਰਹੇ ਸੀ। ਉਸਨੇ ਮੈਨੂੰ ਥੋੜ੍ਹਾ ਜਿਹਾ ਕਿਹਾ ਵੀ ਇਹਦੇ ਬੱਚ ਹੁਣ ਕੰਮ ਕੀਤਾ ਜਾਏ ਤਾਂ ਲੱਭਿਆ ਜਾਵੇ ਕਿ ਇਹ ਪਿਕਚਰਾਂ ਕਿੱਥੋਂ ਆ ਰਹੀਆਂ ਨੇ। ਅਤੇ ਉਸਨੇ ਸਾਨੂੰ ਫਿਰ ਇਸ ਚੀਜ਼ ਵੱਲ ਪ੍ਰੇਰਿਆ ਕਿ ਅਸੀਂ ਇਸ ਚੀਜ਼ ਨੂੰ, ਜੇ ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਆ, ਉਹਨਾਂ ਨੇ ਆਪਣੀ ਧਰਤੀ 'ਤੇ ਨਹੀਂ ਇਹ ਲੜਾਈ ਲੜੀ, ਆਪਣੇ ਲਈ ਨਹੀਂ ਲੜੀ, ਅਤੇ ਅਸੀਂ ਦੁਨੀਆਂ ਨੂੰ ਦੱਸਣ 'ਚ ਫੇਲ ਹੋਏ ਹਾਂ। ਇਸ ਕਰਕੇ ਇਹਨੂੰ ਮੈਨੂੰ ਇਹ ਪ੍ਰੋਜੈਕਟ, ਇਸ ਕਰਕੇ ਇਹ 'ਤੇ ਕੰਮ ਕਰਨ ਦਾ ਸ਼ੌਂਕ ਵੀ ਉੱਠਿਆ ਅਤੇ ਇਹ ਮੇਰੀ ਇੱਕ ਹੌਬੀ ਬਣ ਕੇ ਰਹਿ ਗਿਆ ਕਿ ਮੈਂ ਇਸ ਨੂੰ ਦੁਨੀਆਂ ਤੱਕ ਪਹੁੰਚਾਉਣ ਲਈ ਜੋ ਕੁਛ ਵੀ ਲੱਗਾ, ਚਾਹੇ ਟਾਈਮ ਮਨੀ ਜੋ ਵੀ ਲਾਉਣਾ ਪਏ, ਮੈਂ ਲਾ ਰਿਹਾ ਅਤੇ ਕਰ ਰਿਹਾ ਸੀ। ਅਤੇ ਇਹਦਾ ਮਤਲਬ ਬੇਸਿਕਲੀ ਹੈ ਕਿ ਜਿਹੜਾ ਮੈਮੋਰੀਅਲ ਡੇ ਤੁਸੀਂ ਗੱਲ ਕੀਤੀ ਆ, ਮੈਮੋਰੀਅਲ ਡੇ ਇਜ਼ ਦੀ ਡੇ ਵੈਨ ਵੀ ਟੇਕ ਏ ਪੌਜ਼ ਟੂ ਸੇ ਥੈਂਕ ਯੂ ਫੋਰ ਦੀ ਪੀਪਲ ਹੂ ਫੌਟ ਐਂਡ ਡਾਈਡ ਫੋਰ ਦੀ ਫਰੀਡਮ ਵੀ ਹੈ। ਬਿਲਕੁਲ ਬਿਲਕੁਲ, ਦਿਸ ਇਜ਼ ਐਗਜੈਕਟਲੀ, ਐਂਡ ਦਿਸ ਅਮਰੀਕਾ ਦੇ ਵਿੱਚ ਮੈਮੋਰੀਅਲ ਡੇ ਬੜੀ ਅਬਜ਼ਰਵ ਕੀਤਾ ਜਾਂਦਾ ਆ ਸਾਰੇ ਟਾਊਨਾਂ ਵਿੱਚ, ਸ਼ਹਿਰਾਂ ਵਿੱਚ। ਪਰ ਅਸੀਂ ਇਸ ਮੁਲਕ ਵਿੱਚ ਰਹਿੰਦੇ ਹੋਏ ਅਸੀਂ ਲੋਕਾਂ ਤੱਕ ਇਹ ਗੱਲ ਕਿਉਂ ਨਹੀਂ ਲਿਜਾ ਰਹੇ ਕਿ ਸਾਡੇ ਵੀ ਬਜ਼ੁਰਗ ਇਹਨਾਂ ਲੜਾਈਆਂ ਵਿੱਚ ਸ਼ਹੀਦ ਹੋਏ ਜੀ। ਕੋਈ ਘਰ ਵਾਪਸ ਗਿਆ, ਕਿਸੇ ਦੀ ਅੱਖ ਨਹੀਂ ਸੀ, ਕਿਸੇ ਦਾ ਲੱਤ ਨਹੀਂ ਸੀ, ਕਿਸੇ ਦੀ ਬਾਂਹ ਨਹੀਂ ਸੀ। ਅਸੀਂ ਵੀ ਇਹ ਦੁਨੀਆਂ ਨੂੰ ਆਪਣੇ ਬਜ਼ੁਰਗਾਂ ਦੇ ਬਾਰੇ ਦੱਸਣਾ ਜੀ। ਸਰਵਨ ਜੀ, ਆਮ ਸੋ ਗਲੈਡ ਤੁਸੀਂ ਤਾਂ ਉੱਦਾਂ ਕਿਹਾ ਇਹ ਤੁਹਾਡੀ ਹੌਬੀ ਬਣ ਕੇ ਰਹਿ ਗਈ, ਬਟ ਇਹ ਸਿਰਫ ਹੌਬੀ ਨਹੀਂ ਹੈ। ਆਈ ਥਿੰਕ ਤੁਸੀਂ ਥੋੜ੍ਹੇ ਹੰਬਲ ਆਪਣੇ ਆਪ ਨੂੰ ਕਰ ਰਹੇ ਹੋ ਇਸ ਵੇਲੇ, ਬਿਕੋਜ਼ ਇਹ ਇੱਕ ਮੈਂ ਕਹਾਂਗੀ ਸੇਵਾ ਹੈ। ਸੇਵਾ ਤੋਂ ਵੀ ਵੱਡੀ ਚੀਜ਼ ਇਹ ਹੈਗੀ ਕਿ ਤੁਸੀਂ ਇੱਕ ਗਿਆਨ ਦੇ ਰਹੇ ਹੋ ਲੋਕਾਂ ਨੂੰ, ਤੁਸੀਂ ਗਿਆਨ ਦੀ ਸੇਵਾ ਕਰ ਰਹੇ ਹੋ। ਬਜ਼ੁਰਗਾਂ ਦੀ ਕੀ ਉਹਨਾਂ ਦੀ ਸ਼ਹੀਦੀਆਂ ਰਹੀਆਂ, ਉਹਨਾਂ ਨੇ ਹੋਰਾਂ ਲਈ ਜਿਸ ਤਰ੍ਹਾਂ ਉਹ ਲੜੇ, ਇੱਕ ਸਿੱਖ ਹੋਣ ਦੇ ਨਾਤੇ ਇਹ ਚੀਜ਼ ਤਾਂ ਸਾਡੇ ਮਤਲਬ ਯੂ ਨੋ ਇਹ ਸਾਡੇ ਸੱਭਿਆਚਾਰ, ਸਾਡਾ ਧਰਮ ਸਾਨੂੰ ਸਿਖਾਉਂਦਾ ਹੈ ਕਿ ਸਿੱਖਾਂ ਦਾ ਇਹੀ ਰੋਲ ਹੈ ਕਿ ਤੁਸੀਂ ਉਹਨਾਂ ਲਈ ਲੜੋ ਜੋ ਆਪ ਦੇ ਲਈ ਨਹੀਂ ਲੜ ਸਕਦੇ। ਐਂਡ ਇਹ ਜੋ ਰੋਲ ਉਹ ਨਿਭਾ ਰਹੇ ਹੈ ਫੋਰ ਹੰਡਰਡਸ ਆਫ ਈਅਰਸ, ਸ਼ੁਰੂਆਤ ਤੋਂ ਇਹ ਰੋਲ ਨਿਭਾ ਰਹੇ ਹੈ, ਬਟ ਦੁਨੀਆ ਦੀ ਵੱਡੀ ਵੱਡੀ ਜੰਗਾਂ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਮੈਨਸ਼ਨ ਹੁੰਦਾ। ਯੂਨਾਈਟਿਡ ਸਟੇਟਸ ਦੇ ਵਿੱਚ ਖਾਸ ਕਰਕੇ ਹਰ ਇੱਕ ਸਕੂਲ ਗੋਇੰਗ ਬੱਚੇ ਨੂੰ ਸਿਵਲ ਵਾਰ ਤੋਂ ਲੈ ਕੇ ਵਰਲਡ ਵਾਰਸ ਦਾ, ਵੀਅਤਨਾਮ ਵਾਰ ਦਾ, ਐਂਡ ਸਾਰੀ ਵਾਰਸ ਦਾ ਪਤਾ ਲੱਗਦਾ, ਬਟ ਉਹਦੇ ਵਿੱਚ ਯੂ ਨੋ ਇੱਥੇ ਮੈਂ ਕਹਾਂਗੀ ਇਹ ਤਾਂ ਦੱਸ ਦਿੰਦੇ ਕਿ ਅਫਰੀਕਨ ਅਮੈਰੀਕਨ ਰੈਜੀਮੈਂਟ ਸੀਗੀ ਜਾਂ ਹੋਰ ਡਿਨੋਮੀਨੇਸ਼ਨਸ ਨੇ ਕਿਸ ਬਰੇਵਰੀ ਦੇ ਨਾਲ ਹੈ ਨਾ ਆਪਣੀ ਕੁਰਬਾਨੀ ਦਿੱਤੀ, ਬਟ ਉਹਦੇ ਵਿੱਚ ਸਾਡਾ ਵੀ ਨਾਮ ਆਉਂਦਾ ਹੈ। ਤੁਸੀਂ ਇਸ ਕੰਮ 'ਤੇ ਲੱਗੇ ਹੋਏ ਹੋ, ਯੂ ਨੋ ਦਿਸ ਇਜ਼ ਵਾਂਸ ਅਗੈਨ ਇਹ ਇੱਕ ਸੇਵਾ ਹੈ ਤਾਂ ਕੋਈ ਘੱਟ ਨਹੀਂ, ਅਤੇ ਤੁਸੀਂ ਇਹਨੂੰ ਸਿਰਫ ਹੌਬੀ ਨਾ ਕਹੋ। ਸਰਵਨ ਜੀ, ਤੁਸੀਂ ਕਾਫੀ ਐਕਟਿਵ ਤੌਰ 'ਤੇ ਪਰੇਡਸ ਅਤੇ ਕਮਿਊਨਿਟੀ ਲੋਕਲ ਅਫਿਸ਼ਲਸ ਨੂੰ ਇਸ ਜਾਣਕਾਰੀ ਬਾਰੇ ਜਾਗਰੂਕ ਕਰਾਉਣ ਦੇ ਵਿੱਚ ਲੱਗੇ ਹੋਏ, ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਹਾਂ। ਕੁਛ ਪਿਕਚਰਾਂ ਤੁਸੀਂ ਅੱਜ ਸਾਡੇ ਨਾਲ ਸ਼ੇਅਰ ਕਰਨਾ ਚਾਹੋਗੇ? ਬਿਫੋਰ ਦੈਟ ਸਾਨੂੰ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ। ਸਰਵਨ ਸਿੰਘ ਬੋਲੀਨਾ ਜੀ, ਤੁਸੀਂ ਇਸ ਤਰ੍ਹਾਂ ਸਾਡੇ ਨਾਲ ਬਣੇ ਰਹੋ। ਵਿਊਅਰਸ, ਤੁਸੀਂ ਵੀ ਜੁੜੇ ਰਹੋ, ਸਮ ਰੀਅਲੀ ਇੰਟਰਸਟਿੰਗ
ਇੰਟਰਸਟਿੰਗ ਪਿਕਚਰਸ, ਇਤਿਹਾਸਿਕ ਹਿਸਟੋਰੀਕਲ ਪਿਕਚਰਸ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਪ੍ਰੋਜੈਕਟ ਬਾਰੇ, ਇਸ ਮੈਮੋਰੀਅਲ ਡੇ, ਇਸ ਤੁਸੀਂ ਕਹਿ ਲਓ ਸ਼ਹੀਦੀ ਦਿਵਸ ਨੂੰ ਅੱਜ ਮਨਾ ਰਹੇ ਹਾਂ। ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਅਤੇ ਇਸ ਲੌਂਗ ਵੀਕਐਂਡ ਨੂੰ ਯੂਨਾਈਟਿਡ ਸਟੇਟਸ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮੈਮੋਰੀਅਲ ਡੇ ਦਾ ਦਿਨ ਅਬਜ਼ਰਵ ਕੀਤਾ ਜਾ ਰਿਹਾ, ਸ਼ਹੀਦੀ ਦਿਵਸ ਤੁਸੀਂ ਕਹਿ ਸਕਦੇ ਹੋ। ਇਸ ਮੁਲਕ ਦੇ ਵਿੱਚ ਜੋ ਸ਼ਹੀਦ ਰਹੇ ਹਨ ਦੁਨੀਆ ਦੀ ਵੱਡੀ ਵੱਡੀ ਜੰਗਾਂ ਦੇ ਵਿੱਚ, ਉਨ ਸ਼ਹੀਦਾਂ ਦਾ, ਉਨ ਵੈਟਰਨਸ ਦਾ ਜਿਨ੍ਹਾਂ ਨੇ ਸਭ ਕੁਛ ਲਾਈਨ 'ਤੇ ਲਾ ਕੇ, ਆਪਣੀ ਜਾਨ ਤੱਕ ਲਾਈਨ 'ਤੇ ਲਾ ਤੀ ਸਾਡੀ ਆਜ਼ਾਦੀ ਲਈ, ਫਰੀਡਮ ਲਈ। ਇਹ ਜੋ ਪਰੰਪਰਾ ਹੈਗੀ ਇਸ ਦਿਹਾੜੇ ਦੀ, ਕਾਫੀ ਲੰਬੇ ਸਮੇਂ ਤੋਂ ਇਸ ਮੁਲਕ ਦੇ ਵਿੱਚ ਚੱਲ ਰਹੀ ਹੈ, ਬਟ ਇਸ ਪਰੰਪਰਾ ਦੇ ਨਾਤੇ ਜੋ ਇੱਥੇ ਸਿਖਾਇਆ ਜਾਂਦਾ, ਜੋ ਗੱਲਾਂ ਬਾਤਾਂ ਹੁੰਦੀਆਂ, ਉਹਦੇ ਵਿੱਚ ਕਿਤੇ ਨਾ ਕਿਤੇ ਇੱਕ ਕਮੀ ਰਹਿ ਗਈ ਹੈ ਸਾਡੀ ਕਮਿਊਨਿਟੀ, ਸਾਡੀ ਸਿੱਖ ਕੌਮ ਦੀ, ਜੋ ਇਨ ਵੱਡੀ ਇਤਿਹਾਸਿਕ ਜੰਗਾਂ ਦੇ ਵਿੱਚ ਜੋ ਉਹਨਾਂ ਦੀ ਦੇਣ ਰਹੀ ਹੈ, ਜੋ ਉਹਨਾਂ ਦੀ ਸ਼ਹੀਦੀ ਰਹੀ ਹੈ, ਉਹਦੀ ਅਕਸਰ ਗੱਲ ਤੁਹਾਨੂੰ ਸੁਣਨ ਨੂੰ ਨਹੀਂ ਮਿਲਦੀ, ਅਨਲੈਸ ਤੁਸੀਂ ਸਰਵਨ ਸਿੰਘ ਬੋਲੀਨਾ ਜੀ ਦੇ ਕੰਮ ਦੇ ਨਾਲ ਵਾਕਿਫ ਹੋ, ਜੋ ਇਸ ਪ੍ਰੋਜੈਕਟ ਨੂੰ ਭਾਵੇਂ ਇੱਕ ਹੋਬੀ ਦੇ ਤੌਰ 'ਤੇ ਸ਼ੁਰੂ ਉਹਨਾਂ ਨੇ ਕੀਤਾ, ਇਹ ਕੰਮ ਅੱਜ ਕਿੰਨੇ ਵੱਡੇ ਲੈਵਲ 'ਤੇ ਉਹਨਾਂ ਦਾ ਕੰਮ ਬੋਲਦਾ ਹੈ, ਅਤੇ ਕਿੱਥੇ ਕਿੱਥੇ ਤੱਕ ਉਹ ਇਹ ਜਾਣਕਾਰੀ ਪਹੁੰਚਾ ਰਹੇ ਕਿ ਸਿੱਖ ਕਮਿਊਨਿਟੀ ਦੀ ਕੀ ਦੇਣ ਰਹੀ ਹੈ, ਇੱਕ ਤੁਸੀਂ ਕਹਿ ਲਓ ਸੋਲਜਰ ਹੋਣ ਦੇ ਨਾਤੇ। ਸੋ ਇੱਕ ਵਾਰੀ ਫਿਰ ਮੈਂ ਸਾਡੇ ਗੈਸਟ ਸਰਵਨ ਸਿੰਘ ਬੋਲੀਨਾ ਜੀ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਸਰਵਨ ਜੀ, ਇੱਕ ਵਾਰੀ ਫਿਰ ਵੈਲਕਮ ਬੈਕ। ਤੁਸੀਂ ਇਸ ਕੰਮ ਦੇ ਵਿੱਚ ਲੱਗੇ ਹੋਏ, ਬਿਫੋਰ ਆਈ ਸ਼ੇਅਰ ਦਾ ਪਿਕਚਰਸ, ਕਿ ਐਗਜੈਕਟਲੀ ਤੁਸੀਂ ਕੀ ਕੁਛ ਕਰ ਰਹੇ ਹੋ ਅਤੇ ਕੀ ਉਹ, ਮੈਂ ਕਹਾਂਗੀ ਯੂ ਨੋ ਹਾਰਡਲੀ ਐਵਰ ਸੀਨ ਇਮੇਜਸ ਆਪਣੇ ਸਿੱਖਾਂ ਦੇ, ਜਿਸ ਤਰ੍ਹਾਂ ਤੁਸੀਂ ਕਿਹਾ ਜੰਗ ਦੇ ਵਿੱਚ ਜਾ ਰਹੇ, ਗੁਰੂ ਗ੍ਰੰਥ ਸਾਹਿਬ ਦੀ ਬੀੜ, ਬਾਬਾ ਜੀ ਦੀ ਬੀੜ ਉਹਨਾਂ ਦੇ ਸਿਰ 'ਤੇ ਉਹ ਚੱਕ ਕੇ ਲੈ ਕੇ ਜਾ ਰਹੇ ਇਨ ਟੂ ਦਾ ਬੈਰਲ, ਰਾਈਟ, ਔਰ ਐਜ਼ ਪਾਰਟ ਆਫ ਦੇਅਰ ਰੈਜੀਮੈਂਟ। ਆਈ ਵਾਂਟ ਟੂ ਸ਼ੋਅ ਆਲ ਦੈਟ, ਬਟ ਬਿਫੋਰ ਦੈਟ ਸਰ, ਜਿਸ ਅਗਰ ਤੁਸੀਂ ਬਰੀਫ ਦੇ ਵਿੱਚ ਦੱਸਣਾ ਹੋਏ ਸਾਨੂੰ, ਇਹ ਜੋ ਤੁਹਾਡੀ ਹੋਬੀ ਸ਼ੁਰੂ ਹੋਈ, ਇਹਨੂੰ ਤੁਸੀਂ ਇੱਕ ਅਫਿਸ਼ਲ ਤੌਰ 'ਤੇ ਅੱਜ ਕੰਮ ਦੇ ਤੌਰ 'ਤੇ ਇਨ ਦ ਸੈਂਸ ਆਫ ਅਫਿਸ਼ਲ ਵਰਕ ਕਰ ਰਹੇ ਹੋ, ਇਨ ਦ ਸੈਂਸ ਤੁਸੀਂ ਪਰੇਡਸ ਦੇ ਵਿੱਚ ਹਿੱਸਾ ਲੈਂਦੇ, ਤੁਸੀਂ ਇਲੈਕਟਿਡ ਅਫਿਸ਼ਲਸ ਦੇ ਨਾਲ ਗੱਲ ਕਰਦੇ ਹੋ, ਇਹਦੇ ਬਾਰੇ ਸਾਨੂੰ ਤੁਸੀਂ ਕੀ ਦੱਸ ਸਕਦੇ ਕਿ ਵਟ ਖਾਇੰਡ ਆਫ, ਕਿਸ ਤਰ੍ਹਾਂ ਇਹ ਪ੍ਰੋਜੈਕਟ ਇਵੋਲਵ ਹੋਇਆ ਫਰੋਮ ਹਾਊ ਇਟ ਸਟਾਰਟਡ ਟੂ ਵਟ ਯੂ ਆਰ ਡੂਇੰਗ ਰੀਸੈਂਟਲੀ? ਇਹ ਪ੍ਰੋਜੈਕਟ ਸੀਤਾ ਜੀ ਇਸ ਤਰ੍ਹਾਂ ਸ਼ੁਰੂ ਹੋਇਆ ਕਿ ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ, ਈਵਨ ਵੀ ਰੀਡ ਦੀ ਬੁੱਕਸ ਅਬਾਊਟ ਦੀ ਵਰਲਡ ਵਾਰ, ਸਪੈਸ਼ਲੀ ਜਿਫ ਬਾਹਰਲੇ ਔਥਰਾਂ ਦੀਆਂ ਲਿਖੀਆਂ ਆ, ਅਤੇ ਉਹਨਾਂ ਦੇ ਵਿੱਚ ਜੋ ਸਿੱਖਾਂ ਦੀ ਬਰੇਵਰੀ ਦੀ ਗੱਲ ਲਿਖੀ ਗਈ ਆ, ਉਹ ਦੁਨੀਆ ਤੱਕ ਨਹੀਂ ਪਹੁੰਚ ਰਹੀ। ਦੈਟ ਵਾਜ ਮਾਈ ਬਰਨਿੰਗ ਡਿਜ਼ਾਇਰ ਟੂ ਬ੍ਰਿੰਗ ਇਟ ਆਊਟ ਟੂ ਦੀ ਪਬਲਿਕ, ਕਿਉਂਕਿ ਉਹ ਨਾ ਤਾਂ ਸਿੱਖ ਹੀ ਸੀਗੇ ਅਤੇ ਨਾ ਹੀ ਉਹ ਪੰਜਾਬੀ ਜਾਂ ਇੰਡੀਅਨ ਕਲਚਰ ਤੋਂ ਵਾਕਫ ਸੀ ਜਿਨ੍ਹਾਂ ਨੇ ਸਿੱਖਾਂ ਦੀ ਬਰੇਵਰੀ ਦੇ ਬਾਰੇ ਕਿਤਾਬਾਂ ਲਿਖੀਆਂ। ਫਿਰ ਉਹ ਵਰਲਡ ਵਾਰ ਦੇ ਵਿੱਚ ਖੁਦ ਵੀ ਰਹੇ। ਉਹ ਜਿਹੜਾ ਮਟੀਰੀਅਲ ਆ ਉਹ ਕਿਤਾਬਾਂ ਵਿੱਚ ਹੀ ਨਾ ਰਹਿ ਜਾਵੇ, ਉਹ ਮੇਰੇ ਬਾਹਰ ਲਿਆਉਣ ਦੀ ਖਾਹਿਸ਼ ਸੀਗੀ, ਜਿਹੜੇ ਕਿ ਦੈਟ ਵਿਲ ਇਚੀ ਮੀ ਟੂ ਡੂ ਸਮਥਿੰਗ ਅਬਾਊਟ ਇਟ। ਅਤੇ ਉਹੋ ਹੀ ਚੀਜ਼ ਨੂੰ ਮੈਂ ਮੁੱਖ ਰੱਖਦੇ ਹੋਏ ਉਹ ਦੋ ਚੀਜ਼ਾਂ ਨੂੰ, ਪਿਕਚਰਾਂ ਨੂੰ ਅਤੇ ਉਹ ਕੋਟੇਸ਼ਨਾਂ ਉਹਨਾਂ ਦੀਆਂ ਕਈਆਂ ਹੋਈਆਂ ਨੂੰ ਫਿੱਟ ਕਰਦਾ ਜਿੱਥੇ ਕਿਤੇ ਵੀ, ਤਾਂ ਕਿ ਉਹਦੀ ਗੱਲ ਕਹਿਣ ਦੇ ਵਿੱਚ ਅਤੇ ਦੱਸਣ ਦੇ ਵਿੱਚ ਉਹ ਹੋਰ ਵਜਨ ਬਣ ਜਾਏ। ਜਿਸ ਤਰ੍ਹਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਵਰਲਡ ਦੇ ਵਿੱਚ ਆਪਣੇ ਸੀਗੇ। ਇਹ ਗੱਲ ਇੱਕ ਹੋਰ ਆਪਣੇ ਸਰੋਤਿਆਂ ਨੂੰ ਦੱਸ ਲਈਏ ਕਿ ਗੁਰੂ ਗ੍ਰੰਥ ਸਾਹਿਬ ਜੀ ਇਹ ਅੰਗਰੇਜ਼ਾਂ ਨੇ ਨਹੀਂ ਕਿ ਇਹ ਵਰਲਡ ਵਾਰ ਦੇ ਵਿੱਚ ਸਾਡੇ ਲਈ ਲੈ ਕੇ ਗਏ। ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਹੀ ਰਿਵਾਇਤ ਹੋਇਆ ਕਰਦੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਵਾਰ ਟਾਈਮ ਦੇ ਵਿੱਚ ਜਾਇਆ ਕਰਦੇ, ਲਿਜਾਇਆ ਕਰਦੇ ਸੀ। ਇਹਦੇ ਵਿੱਚ ਕਾਫੀ ਇਹਦੇ ਸਰਦਾਰ ਕਪੂਰ ਸਿੰਘ ਹੋਣਾ ਨੇ ਬੜੇ ਅੱਛੇ ਲਿਖੇ ਹੈਗੇ ਇਹਦੇ ਉੱਤੇ, ਟਿਕਾ ਟਿੱਪਣੀ ਕਿਤਾਬਾਂ ਵਿੱਚ ਲਿਖਿਆ ਮਿਲਦਾ ਹੈਗਾ ਆ ਕਿ ਕਦੋਂ ਗੁਰੂ ਗ੍ਰੰਥ ਸਾਹਿਬ ਜੀ ਤੋਸ਼ਾਖਾਨੇ ਤੋਂ ਲਿਜਾਏ ਜਾਂਦੇ ਸੀਗੇ। ਪਰ ਕਮਿੰਗ ਬੈਕ ਟੂ ਦਿਸ, ਹੁਣ ਲੜਾਈ ਦੇ ਵਿੱਚ ਵਰਲਡ ਵਾਰ ਵਨ ਦੇ ਵਿੱਚ ਸਾਡੇ ਬਜ਼ੁਰਗਾਂ ਨੂੰ ਇਹ ਨਹੀਂ ਸੀ ਪਤਾ ਕਿ ਰਾਤ ਕਿੱਥੇ ਰਹਿਣਾ, ਕਿੱਥੇ ਰਾਤ ਕੱਟਣੀ ਅਤੇ ਕਿਵੇਂ ਰਾਤ ਕੱਟਣੀ ਆ। ਉਸ ਉਹੋ ਜਿਹੀ ਸਿਚੁਏਸ਼ਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਕਾਇਮ ਰੱਖਣਾ,
ਕਿੰਨਾ ਵੱਡਾ ਚੈਲੰਜ ਸੀ ਸਾਡੇ ਬਜ਼ੁਰਗ ਆਈ ਕੈਨ ਮਤਲਬ ਸੋਚਣ ਦੀ ਗੱਲ ਹੈ ਨਾ ਕਿ ਇਹ ਵੀ ਨਹੀਂ ਕਿ ਤੁਸੀਂ ਜਿੱਦਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਤੁਸੀਂ ਕਿਹਾ ਕਿ ਸ਼ੁਰੂ ਹੋਈ ਇਹ ਰਿਵਾਜ਼ ਬਟ ਉਸ ਟਾਈਮ ਤਾਂ ਮਤਲਬ ਸਿੱਖਾਂ ਦੇ ਕਿਸੇ ਨਾ ਕਿਸੇ ਹੱਦ ਤੱਕ ਅਤੇ ਧਰਮ ਦੇ ਜੋ ਪ੍ਰੈਕਟਿਸ ਸੀਗੀ ਉਹਨਾਂ ਦੀ ਜਾਣ ਪਛਾਣ ਹੋਰਾਂ ਨੂੰ ਸੀਗੀ ਉਸ ਏਰੀਆ ਦੇ ਵਿੱਚ ਬਟ ਟੂ ਥਿੰਕ ਹੈ ਨਾ ਕਿ ਤੁਸੀਂ ਵਰਲਡ ਵਾਰਸ ਦੀ ਗੱਲ ਕਰ ਰਹੇ ਹੋ ਰੈਜੀਮੈਂਟਸ ਮੋਸਟਲੀ ਨੋਨ ਇੰਡੀਅਨ ਸਿੱਖ ਤਾਂ ਤੁਸੀਂ ਛੱਡ ਹੀ ਦਿਓ ਨੋਨ ਇੰਡੀਅਨ ਹੈਗੇ ਉਹਨਾਂ ਨੂੰ ਕੀ ਪਤਾ ਕਿ ਕੀ ਸਾਡੇ ਲਈ ਇਹ ਇੱਕ ਕਿਤਾਬ ਨਹੀਂ ਆ ਸਾਡਾ ਗੁਰੂ ਹੈ ਉਹਦਾ ਤੁਸੀਂ ਬਿਲਕੁਲ ਪਰੰਪਰਾ ਇੱਕ ਗੁਰੂ ਦੇ ਤਰ੍ਹਾਂ ਤੁਸੀਂ ਮੇਨਟੇਨ ਕਰਨੀ ਇਨ ਅ ਬੈਟਲ ਫੀਲਡ ਜਿੱਥੇ ਤੁਹਾਡੇ ਕਾਮਰੇਡਸ ਗੋਰੇ ਹੈ ਜਾਂ ਯੂ ਨੋ ਨੋਨ ਇੰਡੀਅਨਸ ਹੈਗੇ ਯੂ ਆਰ ਸੋ ਰਾਈਟ ਸੋਚਣ ਵਾਲੀ ਗੱਲ ਹੈ ਕਿ ਕਿੰਨਾ ਕੁਝ ਚੈਲੰਜਿੰਗ ਹੋਇਆ ਹੋਣਾ ਬਟ ਯੂ ਨੋ ਯੂ ਹੈਵ ਵੰਡਰਫੁਲ ਪਿਕਚਰਸ ਜੋ ਤੁਸੀਂ ਸਾਡੇ ਨਾਲ ਪ੍ਰਜੈਂਟ ਕਰਨਾ ਚਾਹੁੰਦੇ ਹੋ ਮੈਂ ਰਿਕੁਐਸਟ ਕਰਾਂਗੀ ਦੀਪਕ ਜੀ ਪਲੀਜ਼ ਇਫ ਵੀ ਕੈਡ ਸੀ ਦ ਪਿਕਚਰਸ ਸਰਵਨ ਜੀ ਯੂ ਨੋ ਆਈ ਲਵ ਦ ਸਟਾਰਟਿੰਗ ਆਫ ਦਿਸ ਸਲਾਈਡ ਰਿਮੈਂਬਰਿੰਗ ਦੋਜ਼ ਜਿਨ੍ਹਾਂ ਨੇ ਸਾਡੇ ਲਈ ਆਪਣੀ ਜਾਨਾਂ ਦਿੱਤੀਆਂ ਅੱਜ ਖਾਸ ਕਰਕੇ ਯੂਨਾਈਟਿਡ ਸਟੇਟਸ ਦੇ ਵਿੱਚ ਪੂਰੇ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਫਰੀਡਮ ਲਿਬਰਟੀਜ਼ ਫਰੀਡਮ ਆਫ ਸਪੀਚ ਕਹਿ ਲਓ ਫਰੀਡਮ ਆਫ ਰਿਲੀਜਨ ਕਹਿ ਲਓ ਇਹਨਾਂ ਚੀਜ਼ਾਂ ਲਈ ਇਹ ਸ਼ਹੀਦ ਹੋਏ ਇਸ ਕਰਕੇ ਅੱਜ ਆਪਾਂ ਇਹਨਾਂ ਨੂੰ ਇੰਜੋਏ ਕਰ ਸਕਦੇ ਹਾਂ ਆਲਮੋਸਟ ਆਪਾਂ ਕਹਿ ਯੂ ਨੋ ਸਮਟਾਈਮਸ ਪੀਪਲ ਟੇਕ ਇਟ ਫੋਰ ਗ੍ਰਾਂਟਿਡ ਹੈ ਨਾ ਬਟ ਇਹ ਕਿਸੇ ਨਾ ਕਿਸੇ ਦੀ ਜਾਨ ਗਈ ਸੀ ਇਸ ਆਜ਼ਾਦੀ ਲਈ ਸਰਵਨ ਜੀ ਲੈਟਸ ਗੈਟ ਸਟਾਰਟਡ ਵਿਦ ਦੀਜ਼ ਪਿਕਚਰਸ ਸੋ ਮੂਵਿੰਗ ਆਨ ਦੀਪਕ ਜੀ ਇਫ ਯੂ ਕੈਡ ਹੈਵ ਦ ਨੈਕਸਟ ਸਲਾਈਡ ਪਲੀਜ਼ ਹਾਂਜੀ ਸੋ ਟੈਲ ਅਸ ਆਪਾਂ ਕੀ ਦੇਖ ਰਹੇ ਹਾਂ ਇਹਦੇ ਵਿੱਚ ਦੱਸਣਾ ਚਾਹਿਆ ਸੀਗਾ ਕਿ ਸਭ ਤੋਂ ਪਹਿਲਾਂ ਜੇ ਅਸੀਂ ਸ਼ੁਰੂ ਕਰਦੇ ਵਰਲਡ ਵਾਰ ਦੇ ਵਿੱਚ ਸਰਦਾਰ ਭਗਤ ਸਿੰਘ ਥਿੰਦ ਇੱਥੇ ਪਹਿਲੀ ਵਰਲਡ ਵਾਰ ਦੇ ਵਿੱਚ ਗਏ ਉਹਨਾਂ ਦੀ ਪਿਕਚਰ ਗਰੁੱਪ ਪਿਕਚਰ ਵੀ ਮੈਂ ਲੱਭੀ ਹੈਗੀ ਆ ਤੇ ਉਹ ਸਟੈਂਡਿੰਗ ਬਾਈ ਹਿਮਸੈਲਫ ਬਾਈ ਹਿਸ ਹਾਊਸ ਪ੍ਰੋਬਬਲੀ ਦੈਟ ਇਜ਼ ਆਲਸੋ ਹਿਸਟੋਰੀਕਲ ਇਵੈਂਟ ਹੈਗਾ ਸਾਡੇ ਭਗਤ ਸਿੰਘ ਥਿੰਦ ਉਹਨਾਂ ਦਾ ਜਿਨ੍ਹਾਂ ਨੇ ਕਿ ਸਿਟੀਜ਼ਨਸ਼ਿਪ ਲੈਣ ਲਈ ਬੜੀ ਜੱਦੋ ਜਹਿਦ ਕਰਨੀ ਪਈ ਜੇ ਅਸੀਂ ਗੂਗਲ ਕਰੀਏ ਇਹਨਾਂ ਦੇ ਬਾਰੇ ਸਾਨੂੰ ਬੜਾ ਕੁਛ ਪੜ੍ਹਨੇ ਨੂੰ ਲਿਖਣ ਲਈ ਮਿਲਦਾ ਆ ਕਿ 100 ਸਾਲ ਪਹਿਲਾਂ ਇਹਨਾਂ ਨੇ ਕਿਹੋ ਜਿਹੀ ਜੱਦੋ ਜਹਿਦ ਕੀਤੀ ਸਿੱਖੀ ਸਰੂਪ ਦੇ ਵਿੱਚ ਸਿੱਖੀ ਸਰੂਪ ਨਾਲ ਹੀ ਉਹਨਾਂ ਦੀ ਮਿਸਿਜ਼ ਹੈਗੀ ਆ ਪਿਕਚਰ ਉਹਨਾਂ ਦੀ ਫੈਮਿਲੀ ਦੀ ਹੈ ਵੈਨ ਹੀ ਵਾਜ਼ ਇਨ ਓਲਡ ਏਜ ਤੇ ਇਹਨਾਂ ਦਾ ਲੜਕਾ ਡੇਵਿਡ ਥਿੰਦ ਹੈ ਕਾਫੀ ਕੁਛ ਉਹਨਾਂ ਤੋਂ ਵੀ ਮਿਲਦਾ ਆ ਉਹਨਾਂ ਦੇ ਬਾਰੇ ਜਾਣਨ ਦੇ ਲਈ ਤੇ ਆਈ ਜਸਟ ਵਾਂਟ ਟੂ ਮੇਕ ਸ਼ੋਰ ਵੀ 100 ਈਅਰ ਅਗੋ ਜਦੋਂ ਅਸੀਂ ਕਹਿ ਦਿੰਦੇ ਹਾਂ ਅਮਰੀਕਾ ਦੇ ਵਿੱਚ ਆਇਆ ਨੂੰ ਸਾਨੂੰ 100 ਈਅਰ ਤੋਂ ਵੀ ਜ਼ਿਆਦਾ ਹੋ ਗਏ ਆ ਪਰ ਸਾਨੂੰ ਜਿਹੜੀ ਸਾਡੀਆਂ ਸਿੱਖ ਵੈਲਿਊਜ਼ ਨੇ ਉਹ ਲੋਕਾਂ ਤੱਕ ਨਹੀਂ ਪਹੁੰਚੀਆਂ ਲੋਕਾਂ ਤੱਕ ਨਹੀਂ ਪਤਾ ਲੱਗਾ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਕੀ ਸਿਖਾਇਆ ਹੈਗਾ ਇਸੇ ਕਰਕੇ ਮੈਂ ਅੱਜ ਦੇ ਜਿਹੜੇ ਆ ਪਿਕਚਰ ਆਪਾਂ ਦੇਖ ਰਹੇ ਹਾਂ ਸਾਡੀਆਂ ਧੀਆਂ ਵੀ ਹੁਣ ਕਿਸੇ ਪਿੱਛੇ ਨਹੀਂ ਹੈਗੀਆਂ ਇਸ ਵੇਲੇ ਸਾਡੀ ਜਿਹੜੀ ਯੂ ਐਸ ਆਰਮੀ ਦੇ ਵਿੱਚ ਕੰਮ ਕਰ ਰਹੇ ਆ ਮੈਂ ਉਹਨਾਂ ਨੂੰ ਵੀ ਸਲੂਟ ਕਰਨਾ ਚਾਹੂੰਗਾ ਬਿਫੋਰ ਵੀ ਗੋ ਇਨਟੂ ਆਵਰ ਪਾਸਟ ਸਿੱਖੀ ਸਰੂਪ ਤੋਂ ਗ੍ਰੈਜੂਏਟ ਹੋਏ ਵੈਸਟ ਪੁਆਇੰਟ ਜੋ ਕਿ ਯੂਨਾਈਟਿਡ ਸਟੇਟਸ ਦੀ ਪ੍ਰੀਮੀਅਰ ਮਿਲੀਟਰੀ ਅਕੈਡਮੀ ਹੈ ਸਾਡੀ ਕੁੜੀਆਂ ਐਂਡ ਯੂ ਨੋ ਮੈਨ ਐਂਡ ਵੂਮਨ ਆਰ ਗ੍ਰੈਜੂਏਟਿੰਗ ਸਿੱਖੀ ਸਰੂਪ ਦੇ ਵਿੱਚ ਯੂ ਆਰ ਸੋ ਰਾਈਟ ਆਮ ਗਲੈਡ ਯੂ ਮੈਂਸ਼ਨ ਨਾਓ ਵੀ ਹੈਵ ਅ ਸੈਕੰਡ ਜਨਰੇਸ਼ਨ ਗੋ ਬੈਕ ਟੂ ਦਿਸ ਸਲਾਈਡ ਜੀਬੀ ਸਿੰਘ ਕਰਨਲ ਜੀਬੀ ਸਿੰਘ ਜਿਹੜੇ ਸੈਂਟਰ ਦੇ ਵਿੱਚ ਹੈਗੇ ਇਹਨਾਂ ਦੀ ਲੜਕੀ ਹੁਣ ਆਰਮੀ ਦੇ ਵਿੱਚ ਹੈ ਓਹ ਮਾਈ ਗਾਡ ਵਾਹ ਜੀ ਵਾਹ ਵੀ ਆਰ ਗੋਇੰਗ ਸੈਕੰਡ ਇਵਨ ਜਨਰੇਸ਼ਨ ਇਨ ਦੈਟ ਫੈਮਿਲੀ ਟ੍ਰੈਡੀਸ਼ਨ ਟੂ ਅਮੇਜ਼ਿੰਗ ਅਮੇਜ਼ਿੰਗ ਯੂ ਨੋ ਦਿਸ ਇਜ਼ ਲਾਈਕ ਰੀਅਲੀ ਹਾਂਜੀ ਇਹਦੇ ਵਿੱਚ ਕੈਨੇਡਾ ਦੇ ਡਿਫੈਂਸ ਮਿਨਿਸਟਰ ਸਾਡੇ ਸਿੰਘ ਸਾਹਿਬ ਹੈਗੇ ਆ ਤੇ ਇਹ ਮੈਂ ਕੋਸ਼ਿਸ਼ ਕੀਤੀ ਹੈਗੀ ਕਿ ਸਾਡਾ ਜਿਹੜਾ ਅਮਰੀਕਾ ਦੇ ਵਿੱਚ ਪੋਲੀਟੀਕਲੀ ਕੈਰੀਅਰ ਹੈਗਾ ਆ ਉਹ ਵੀ ਸਾਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਕਿ ਤਾਂ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ ਬਾਹਰ ਜਦੋਂ ਅਸੀਂ ਜਾਂਦੇ ਹਾਂ ਕਿ ਸਾਡੀ ਪੋਲੀਟੀਕਲੀ ਆਵਾਜ਼ ਵੀ ਹੈ ਬਿਲਕੁਲ ਬਿਲਕੁਲ ਸੋ ਹੁਣ ਆਪਾਂ ਕੀ ਦੇਖ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਮੈਂ ਦੇਖ ਕੋਸ਼ਿਸ਼ ਇਹ ਕੀਤੀ ਹੈ ਕਿ ਜਦੋਂ ਆਪਾਂ ਸਿੱਖ ਰੈਜੀਮੈਂਟ ਦੀਆਂ ਗੱਲਾਂ ਕਰਦੇ ਹਾਂ ਜਾਂ ਵਰਲਡ ਵਾਰ ਦੀਆਂ ਗੱਲਾਂ ਕਰਦੇ ਹਾਂ ਨਾ ਐਕਸਕਿਊਜ਼ ਮੀ ਆਮ ਡਰਾਈ ਥਰੋ ਕੋਈ ਗੱਲ ਨਹੀਂ ਇੱਥੇ ਮੈਂ ਕੋਸ਼ਿਸ਼ ਕੀਤੀ ਹੈ ਕਿ ਜਦੋਂ ਇਹ ਡਿਊਰਿੰਗ ਬ੍ਰਿਟਿਸ਼ ਟਾਈਮ ਇਕੱਲੇ ਪੰਜਾਬ ਇਹ ਸਾਡਾ ਪੰਜਾਬ ਹੀ ਨਹੀਂ ਪਾਕਿਸਤਾਨ ਦਾ ਪੰਜਾਬ ਵੀ ਵਿੱਚ ਸੀਗਾ ਉੱਥੋਂ ਦੇ ਵੀ ਸਰਦਾਰ ਸੀਗੇ ਸਿੱਖ ਸੀਗੇ ਮੁਸਲਿਮ ਭਾਈਚਾਰਾ ਸੀ ਹਿੰਦੂ ਭਾਈਚਾਰਾ ਸੀਗਾ ਪਰ ਵੀ ਆਰ ਫੋਕਸਿੰਗ ਬਿਕਾਜ਼ ਆਫ ਸਿੱਖ ਆਇਡੈਂਟੀ ਔਨ ਓਨਲੀ ਦੈਟ ਵਾਜ਼ ਏ ਬਿਗ ਏਰੀਆ ਜਿੱਥੋਂ ਕਿ ਲੋਕਾਂ ਨੇ ਜਾ ਕੇ ਮਿਲਟਰੀ ਵਿੱਚ ਭਰਤੀ ਹੋਏ ਅਤੇ ਮਿਲਟਰੀ ਦੇ ਵਿੱਚ ਉਹਨਾਂ ਨੇ ਬ੍ਰਿਟਿਸ਼ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਸ਼ੁਰੂ ਕੀਤਾ ਦਿਸ ਇਜ਼ ਦੀ ਸਲਾਈਡ ਵੈਨ ਵੀ ਗੋ ਇਨ ਪਰੇਡ ਇਨ ਮੈਮੋਰੀਅਲ ਡੇ ਮੈਮੋਰੀਅਲ ਡੇ ਪਰੇਡ ਅਸੀਂ 2012 ਦੇ ਵਿੱਚ ਸ਼ਿਕਾਗੋ 'ਚ ਸ਼ੁਰੂ ਕੀਤੀ ਸੀਗੀ ਤਾਂ ਕਿ ਅਸੀਂ ਇਹੋ ਜਿਹੇ ਬੈਨਰ ਲੈ ਕੇ ਜਾ ਸਕੀਏ ਇਹੋ ਜਿਹੀਆਂ ਪਿਕਚਰਾਂ ਲੈ ਕੇ ਜਾ ਸਕੀਏ ਜਿਹਦੇ ਨਾਲ ਕਿ ਸਾਡਾ ਦੇਖਣ ਵਾਲਿਆਂ ਨੂੰ ਇਹ ਹੋਵੇ ਵਾਓ ਵੀ ਡਿਡਨਟ ਨੋ ਦੈਟ
Exactly. And you know, I'm so glad to see Sarvan ji ਇਹ ਚੀਜ਼ ਮੈਂਸ਼ਨ ਕੀਤੀ, ਕਿਉਂਕਿ ਇੱਥੇ ਮੈਂ ਇੱਕ ਪੁਆਇੰਟ ਬਣਾਉਣਾ ਚਾਹੁੰਦੀ ਹਾਂ ਵਿਊਅਰਸ ਲਈ. ਅੱਜ ਮੈਨੂੰ ਨਹੀਂ ਲੱਗਦਾ ਕੋਈ ਵੱਡਾ ਸ਼ਹਿਰ ਹੋਏਗਾ USA ਦੇ ਵਿੱਚ ਜਿੱਥੇ ਸਿੱਖ ਕਮਿਊਨਿਟੀ ਗੁਰੂ ਗੁਰਦੁਆਰਿਆਂ ਵੱਲੋਂ ਜਾਂ ਆਪ ਵੱਲੋਂ ਆਪਣੇ ਸਿੱਖ ਦਿਹਾੜਿਆਂ 'ਤੇ, ਪੰਥਕ ਦਿਹਾੜਿਆਂ 'ਤੇ ਪਰੇਡ ਨਹੀਂ ਕਰਦੇ, ਭਾਵੇਂ ਵਿਸਾਖੀ ਹੋਏ, ਗੁਰਪੁਰਬ ਹੋਏ. ਸਾਡੀ ਆਪ ਦੀ ਪਰੇਡਾਂ ਬਹੁਤ ਆਪਾਂ ਕੱਢਦੇ ਹਾਂ ਵਧੀਆ ਤਰੀਕੇ ਨਾਲ, ਬਟ ਜੋ ਇੱਥੇ ਰਹਿਣ ਵਾਲੇ ਲੋਕ ਜੋ ਉਹਨਾਂ ਦੀ ਪਰੇਡਾਂ ਹੈਗੀਆਂ, ਭਾਵੇਂ ਉਹ July 4th ਇੰਡੀਪੈਂਡੈਂਸ ਡੇ ਦੀ ਹੋਏ, ਭਾਵੇਂ ਉਹ ਮੈਮੋਰੀਅਲ ਡੇ ਦੀ ਹੋਏ, ਉਹਦੇ ਵਿੱਚ ਸਾਡੀ ਪਾਰਟਿਸਿਪੇਸ਼ਨ, ਇਸ ਕੰਮ ਵਿੱਚ ਤੁਸੀਂ ਲੱਗੇ ਹੋਏ. I love seeing this. ਜਿਹੜੀ ਸਲਾਈਡ ਅਸੀਂ ਹੁਣ ਦੇਖ ਰਹੇ ਹਾਂ, ਇੱਕ ਚਰਚ ਦੇ ਵਿੱਚ ਅਸੀਂ ਆਪਣੀ ਸਿੱਖਾਂ ਦੀ ਵਰਲਡ ਵਾਰ ਦੀ ਦਿਖਾ ਰਹੇ ਹਾਂ, ਤੇ ਉਹ ਚਰਚ ਵਿੱਚ ਜਾ ਕੇ ਆਪਣੀ ਗੱਲ ਕਹਿਣੀ ਸਾਡੇ ਲਈ ਬੜੀ ਮਾਇਨੇ ਆ. ਔਰ ਦੋਸ ਪੀਪਲ ਹੂ ਲਿਸਨ ਦੇਅਰ ਰੀਡ ਦੈਮ, ਸੀਨਾ ਚੌੜਾ ਹੋ ਜਾਂਦਾ ਕਿ ਸਾਡੇ ਬਜ਼ੁਰਗਾਂ ਨੇ, I can only imagine, ਸਾਹਮਣੇ ਆਪਣੇ ਸੀਨੇ ਤਾੜੇ ਸਾਡੀ ਖਾਤਰ, ਸਿੱਖੀ ਸਰੂਪ ਦੀ ਖਾਤਰ, ਤੇ ਅਸੀਂ ਦੁਨੀਆਂ ਨੂੰ ਦੱਸ ਨਹੀਂ ਰਹੇ, ਅਸੀਂ ਦੁਨੀਆਂ ਨੂੰ ਅੱਖੋਂ ਪਰੋਖੇ ਕੀਤਾ ਉਹਨਾਂ ਦੀਆਂ ਕੁਰਬਾਨੀਆਂ ਨੂੰ. ਜੇ ਅਸੀਂ ਉਹਨਾਂ ਦਾ ਕਿਤੇ ਨਾਂ ਅਰਦਾਸਾਂ ਵਿੱਚ ਨਹੀਂ ਆਉਂਦਾ, ਮੈਂ ਉਹ ਤੋਂ ਵੀ ਉੱਪਰ ਉੱਠ ਕੇ ਅਸੀਂ ਵੀ ਜੇ ਉਹਨਾਂ ਦੇ ਮੈਮੋਰੀਅਲ ਡੇ ਦੀ ਉਹਨਾਂ ਦੀ ਤਰ੍ਹਾਂ ਜੇ ਅਮਰੀਕਾ ਦੇ ਵਿੱਚ ਰਹਿ ਰਹੇ ਹਾਂ, ਅਸੀਂ ਵੀ ਉਸ ਮੈਮੋਰੀਅਲ ਡੇ ਵਿੱਚ ਸ਼ਾਮਲ ਹੋ. ਤੁਸੀਂ ਇਹ ਮੈਂਸ਼ਨ ਕੀਤਾ, ਬਿਕਾਜ਼ ਇਟਸ ਨਾਟ ਜਸਟ ਕਿ ਤੁਸੀਂ ਜਾ ਕੇ ਆਪਦੀ ਕਮਿਊਨਿਟੀ, ਆਪਦੇ ਇਤਿਹਾਸ ਬਾਰੇ ਕਿਸੇ ਨੂੰ ਜਾਗਰੂਕ ਕਰਾ ਰਹੇ ਹੋ, ਇਹ ਸਾਡੀ ਵੀ ਹੋਲੀਡੇ ਬਣਦੀ ਹੈ, ਸਾਡੇ ਵੀ ਸ਼ਹੀਦ ਹੋਏ ਹਨ, ਸਾਡੇ ਵੀ ਬੱਚੇ ਹੁਣ ਕਿੰਨੇ ਜਨਰੇਸ਼ਨਸ ਤੋਂ ਇਸ ਮੁਲਕ ਦੇ ਵੱਖ ਵੱਖ ਅਬਰੋਡ ਦੇ ਮੁਲਕਾਂ ਦੇ ਮਿਲੀਟਰੀ ਦੇ ਵਿੱਚ ਸ਼ਾਮਿਲ ਹੈਗੇ. ਸੋ ਇਟਸ ਇੰਪੋਰਟੈਂਟ ਫੋਰ ਅਸ ਟੂ ਰੈਕਗਨਾਈਜ਼ ਇਟ. ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ. ਸਰਵਨ ਸਿੰਘ ਮਲੀਨਾ ਜੀ ਸਾਡੇ ਨਾਲ ਜੁੜੇ ਹਨ, ਗੱਲ ਹੋ ਰਹੀ ਹੈ ਮੈਮੋਰੀਅਲ ਡੇ ਇਤਿਹਾਸ ਦੀ. ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ. ਬਾਅਦ ਮੁੜ ਹਾਜ਼ਰ ਹੋਏ ਹਾਂ. ਗੱਲ ਹੋ ਰਹੀ ਹੈ ਮੈਮੋਰੀਅਲ ਡੇ, ਸ਼ਹੀਦੀ ਦਿਵਸ, ਜੋ ਯੂਨਾਈਟਿਡ ਸਟੇਟਸ ਵਿੱਚ ਅੱਜ ਮਨਾਇਆ ਜਾ ਰਿਹਾ ਹੈ. ਅਤੇ ਇਹ ਇਤਿਹਾਸ, ਇਸ ਤਿਉਹਾਰ ਦਾ, ਇਸ ਦਿਨ ਦਾ ਖਾਲੀ ਅਮੈਰੀਕਨਸ ਲਈ ਜਾਂ ਗੋਰਿਆਂ ਲਈ ਜਾਂ ਇੱਥੇ ਰਹਿਣ ਵਾਲੇ ਪੁਰਾਣੇ ਤੋਂ ਲੋਕਾਂ ਲਈ ਨਹੀਂ ਹੈ, ਇਹ ਸਾਡੇ ਲਈ ਵੀ ਹੈ. ਸਾਡੀ ਇੱਥੇ ਸਿੱਖ, ਤੁਸੀਂ ਕਹਿ ਲਓ ਆਈਡੈਂਟੀ, ਭਾਵੇਂ 100 ਤੋਂ ਵੱਧ ਸਾਲਾਂ ਤੋਂ ਮੌਜੂਦ ਹੈ, ਭਾਵੇਂ ਸਾਡੀ ਕਮਿਊਨਿਟੀ ਦੇ ਤੁਸੀਂ ਕਹਿ ਲਓ ਸੋਲਜਰਸ, ਵੈਟਰਨਸ ਰਹੇ ਹੈ, ਸ਼ਹੀਦ ਹੋਏ ਹੈ ਦੁਨੀਆਂ ਦੀ ਵੱਖ ਵੱਖ ਜੰਗਾਂ ਦੇ ਵਿੱਚ, ਇੱਥੇ ਦੀ ਜੰਗਾਂ ਦੇ ਵਿੱਚ ਅਕਸਰ ਉਹਨਾਂ ਦੀ ਗੱਲ ਸੁਣਨ ਨੂੰ ਨਹੀਂ ਮਿਲਦੀ, ਬਟ ਇਹ ਚੀਜ਼ ਨੂੰ ਚੇਂਜ ਕਰ ਰਹੇ ਹੈ ਅਤੇ ਸਾਨੂੰ ਵੀ ਇਸ ਚੇਂਜ ਦਾ ਹਿੱਸਾ ਬਣਨਾ ਚਾਹੀਦਾ. ਸਰਵਨ ਸਿੰਘ ਬੋਲੀਨਾ ਜੀ, ਸਰਵਨ ਜੀ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ. ਤੁਸੀਂ ਸਾਨੂੰ ਪਿਕਚਰਾਂ ਦਿਖਾ ਰਹੇ ਸੀ, ਭਾਵੇਂ ਉਹ ਭਗਤ ਸਿੰਘ ਥਿੰਦ ਜੀ ਹੋਏ 100 ਸਾਲ ਪਹਿਲੇ, ਜੋ ਸਿੱਖੀ ਸਰੂਪ ਦੇ ਵਿੱਚ ਇੱਕ ਅਲੋਤੇ ਖੜ੍ਹੇ ਹੈ ਆਪਣੀ ਰੈਜੀਮੈਂਟ ਦੇ ਵਿੱਚ, ਭਾਵੇਂ ਉਹ ਅੱਜ ਦੀ ਡੇਟ ਦੇ ਵਿੱਚ ਜਿੱਥੇ ਕਿੰਨੇ ਨੌਜਵਾਨ ਸਿੱਖੀ ਸਰੂਪ ਦੇ ਵਿੱਚ ਜਾਂ ਸਰੂਪ ਤੋਂ ਬਗੈਰ ਵੀ ਸਿੰਘਨ ਕੌਰ ਨਾਮ ਦੇ ਨਾਲ ਹਿੱਸਾ ਲੈ ਰਹੇ, ਅਤੇ ਤੁਸੀਂ ਇਸ ਚੀਜ਼ ਦੀ ਗੱਲ ਇੱਥੇ ਦੀ ਪਰੇਡਾਂ ਦੇ ਵਿੱਚ ਸ਼ਾਮਿਲ ਹੋ ਕੇ ਸਾਂਝੀ ਕਰਦੇ ਹੋ ਲੋਕਲ ਕਮਿਊਨਿਟੀਜ਼ ਨਾਲ, ਚਰਚ ਵਿੱਚ ਜਾ ਕੇ ਐਂਡ ਇਲੈਕਟਿਡ ਅਫੀਸ਼ਲਸ ਦੇ ਨਾਲ, ਇਹ ਕੀ ਪਿਕਚਰ ਆਪਾਂ ਹੁਣ ਦੇਖ ਰਹੇ ਹਾਂ? ਪਰੇਡਾਂ ਦੇ ਵਿੱਚੋਂ ਜਾਂ ਜਿਹੜੇ ਪੋਸਟਰ ਬਣਾਏ ਗਏ ਨਾ, ਉਹਦੇ 'ਚ ਮੈਂ ਹੁਣ ਤੁਹਾਨੂੰ ਉਹਦੀ ਦੱਸਾਂਗੇ ਅਕੰਪਲਿਸ਼ਮੈਂਟਸ ਕੀ ਹੋਈਆਂ. ਪਲੀਜ਼ ਪਲੀਜ਼, ਮੈਂ ਕਿਵੇਂ ਅਸੀਂ ਉਹ ਮੁਕਾਮ 'ਤੇ ਪਹੁੰਚੇ ਕਿ ਜਿੱਥੇ ਸਾਨੂੰ ਕੋਈ ਜਦੋ ਯਾਦ ਨਹੀਂ ਕਰਨੀ ਪਈ. ਮੈਂ ਐਰੋ ਸ਼ੋਅ ਕੀਤਾ, ਸਰਦਾਰ ਲਾਲ ਸਿੰਘ ਜੀ ਇਹ ਇਲੈਕਟ੍ਰੀਕਲ ਇੰਜੀਨੀਅਰ ਸੀ, ਰਿਟਾਇਰ ਹੋ ਗਏ ਆ, ਵਾਟਰ ਮੈਟਰੋਪੋਲੀਟਨ ਵਾਟਰ ਰੈਕਲਾਮੇਸ਼ਨ ਜਿਹੜਾ ਸ਼ਿਕਾਗੋ ਦਾ ਡਿਪਾਰਟਮੈਂਟ ਹੈ, ਇਹ ਉੱਥੇ ਇੰਜੀਨੀਅਰ ਸੀਗੇ. ਅਤੇ ਇਹਨਾਂ ਦਾ ਜਿਹੜੇ ਬੌਸ ਸੀ, ਇਹਨਾਂ ਨੂੰ ਕਹਿ ਰਹੇ ਸੀ ਕਿ ਜਦੋਂ ਤੁਸੀਂ ਵਰਕਿੰਗ ਸਾਈਟ 'ਤੇ ਜਾਣਾ ਪਵੇ ਤਾਂ ਤੁਸੀਂ ਦਸਤਾਰ 'ਤੇ ਹੈਲਮਟ ਪਾਓ. ਸੋ ਲਾਲ ਸਿੰਘ ਫੌਟ ਦੈਟ ਵਾਰ, ਕਹਿੰਦਾ ਨਹੀਂ ਅਸੀਂ ਨਹੀਂ ਦਸਤਾਰ ਦੇ ਉੱਪਰ ਹੈਲਮਟ ਪਾਈ, ਨਹੀਂ ਪਾਉਣੀ ਆ. ਸੋ ਵਟ ਹੈਪਨ, ਅਸੀਂ ਜਦੋਂ ਪਰੇਡਾਂ ਵਿੱਚ ਜਾਂਦੇ ਹਾਂ ਅਤੇ ਜਿਹੜਾ ਸੈਕਿੰਡ ਐਰੋ ਮੈਂ ਰਾਊਂਡ ਕੀਤਾ ਆ ਫਰੈਂਕ ਆਵਲਾ ਦੇ ਉੱਤੇ, ਗੱਬੇ ਸੈਂਟਰ ਦੇ ਵਿੱਚ ਖੜ੍ਹੇ ਆ, ਇਹ ਕਮਿਸ਼ਨਰ ਸੀ ਉਸ ਵੇਲੇ, ਹੁਣ ਰਿਟਾਇਰ ਹੋ ਗਿਆ. ਹੀ ਯੂਜ਼ ਟੂ ਕਮ ਐਂਡ ਟੇਕ ਪਿਕਚਰਸ ਵਾਇਲ ਵੀ ਪ੍ਰਿਪੇਅਰਿੰਗ ਫੋਰ ਦੀ ਪਰੇਡ. ਅਸੀਂ ਉਸ ਪਰੇਡ ਸਜਾ ਰਹੇ ਹੁੰਦੇ ਹਾਂ, ਹੀ ਕਮਸ ਐਵਰੀ ਟਾਈਮ ਟੇਕ ਪਿਕਚਰਸ ਐਂਡ ਗੋ ਹੋਮ. ਜਦੋਂ 2 ਸਾਲ ਹੋ ਗਏ ਇਹਨੂੰ ਦੇਖਦੇ ਹਨ, ਤਾਂ ਮੈਂ ਪੁੱਛਿਆ ਵੀ ਸ਼ਾਇਦ ਤੁਸੀਂ ਰਿਪੋਰਟਰ ਹੋ ਜਾਂ ਤੁਸੀਂ ਕਿਸੇ ਪ੍ਰੈਸ ਲਈ ਕੰਮ ਕਰਦੇ ਹੋ, ਵੀ ਜਸਟ ਵਾਂਟ ਟੂ ਨੋ ਤਾਂ ਕਿ ਅਸੀਂ ਸ਼ੇਅਰ ਕਰ ਸਕੀਏ ਤੁਹਾਡੇ ਨਾਲ. ਨੋ ਨੋ ਨੋ, ਹੀ ਸੈਡ ਹੀ ਗੇਵ ਮੀ ਹਿਸ ਕਾਰਡ, ਆਮ ਏ ਕਮਿਸ਼ਨਰ ਵਾਟਰ ਰੈਕਲਾਮੇਸ਼ਨ.
Wow. I didn't know much about that. ਮੈਂ ਕਾਰ ਲਿਆ ਜੀ ਇਹ ਚ ਪਾ ਲਿਆ ਠੀਕ ਹੈ ਜੀ ਤੇ ਜਦੋਂ ਸਾਲ ਜਾਂ ਪਤਾ ਨਹੀਂ ਮੈਨੂੰ ਟਾਈਮ ਫਰੇਮ ਨਹੀਂ ਪਤਾ ਲਾਲ ਸਿੰਘ ਹੁਣਾਂ ਨੇ ਮੇਰੇ ਨਾਲ ਗੱਲ ਕੀਤੀ ਗੁਰਦੁਆਰੇ ਸਾਹਿਬ ਵੀ ਮੈਨੂੰ ਇੱਕ ਪ੍ਰੋਬਲਮ ਆ ਤੇ ਮੇਰਾ ਬੌਸ ਮੈਨੂੰ ਬੜਾ ਤੰਗ ਕਰਦਾ ਤੇ ਮੈਨੂੰ ਦਸਤਾਰ ਦੀ ਗੱਲਬਾਤ ਹੋ ਰਹੀ ਆ ਮੈਂ ਕਿਹਾ ਕਿੱਥੇ ਤੁਸੀਂ ਕੰਮ ਕਰਦੇ ਆ ਤੇ ਉਹਨੇ ਜਿਹੜੇ ਵਾਟਰ ਰੈਕਲਾਮੇਸ਼ਨ ਦਾ ਨਾਂ ਲਿਆ ਤੇ ਮੇਰੇ ਯਾਦ ਕਲਿੱਕ ਕਰ ਗਿਆ ਵੀ ਆਈ ਥਿੰਕ ਆਈ ਨੋ ਸਮਬਡੀ ਦੇਅਰ ਸੋ ਮੈਂ ਕਿਹਾ ਉੱਥੇ ਫਰੈਂਕ ਆਵਲਾ ਹੈ ਇੱਕ ਉਹ ਕੋਈ ਕਮਿਸ਼ਨਰ ਕਹਿੰਦਾ ਸੀ ਆਪਣੇ ਆਪ ਨੂੰ ਕਹਿੰਦਾ ਉਹੀ ਤਾਂ ਗੱਲ ਹੈ ਜੀ ਕਹਿੰਦਾ ਮੈਂ ਕਿਹਾ ਜੀ ਇਸ ਤਰ੍ਹਾਂ ਕਰਦੇ ਹਾਂ ਆਪਾਂ ਈਮੇਲ ਤਿਆਰ ਕੀਤੀ ਕਮਿਸ਼ਨਰ ਨੂੰ ਅਸੀਂ ਈਮੇਲ ਭੇਜੀ ਲਾਲ ਸਿੰਘ ਨੇ ਖੁਦ ਈਮੇਲ ਤਿਆਰ ਕੀਤੀ ਉਹੀ ਪੋਸਟਰ ਜਿਹੜੇ ਪਿਕਚਰਾਂ ਅਸੀਂ ਉੱਥੇ ਲਗਾਉਂਦੇ ਹਾਂ ਉਹਨੂੰ ਰਿਮਾਈਂਡਰ ਭੇਜਿਆ ਲਾਲ ਸਿੰਘ ਨੂੰ ਅਪਾਇੰਟਮੈਂਟ ਦਿੱਤੀ ਦੇ ਕਾਲ ਦੀ ਐਚ ਆਰ ਦੇ ਸਰ ਪ੍ਰੋਬਲਮ ਸੋਲਵਡ ਲਾਲ ਸਿੰਘ ਸਟੇਡ ਦੇਅਰ ਇੱਕ ਸਾਲ ਹੋਰ ਕਹਿੰਦਾ ਹੁਣ ਆਪਣੀ ਪਾਲਿਸੀ ਵੀ ਚੇਂਜ ਕਰੋ ਵਾਓ Look at that. So this is the achievement from that prayers, wow. from those posters showing in Chicago. Like real life Ada ki benefit ho raha hai. Matlab, it's not just about sharing the information, it's about making a change. ਕਿ ਲੋਕ ਜਿੱਥੇ ਵਿਤਕਰਾ ਹੁੰਦਾ ਹੈ ਜਿੱਥੇ ਲੋਕ ਇਗਨੋਰੈਂਸ ਵੱਲੋਂ ਕੁਛ ਕਹਿ ਦਿੰਦੇ ਆ ਕਰ ਦਿੰਦੇ ਆ ਉਸ ਚੀਜ਼ ਨੂੰ ਬਦਲਣਾ ਬਦਲਾਵ ਲਾਉਣ ਦੀ ਗੱਲ ਹੋ ਰਹੀ ਹੈ ਥੈਂਕ ਯੂ ਸੋ ਮਚ ਵਾਟਸ ਦਿਸ ਨਾਓ ਆਪਣਾ ਇਹ ਤੁਸੀਂ ਪੈਂਟਾਗੋਨ ਤੱਕ ਪਹੁੰਚੇ ਹੋ ਵਾਓ ਜੀਰ ਕਮਲਜੀਤ ਸਿੰਘ ਕਲਸੀ ਨੂੰ ਇੱਥੇ ਆਪਾਂ ਸਾਰੇ ਜਾਣਦੇ ਹਾਂ ਵੈਲਰੀ ਕੌਰ ਨੂੰ ਆਪਾਂ ਸਾਰੇ ਜਾਣਦੇ ਹਾਂ ਇਹਨਾਂ ਨੇ ਮੈਨੂੰ 2014 ਵਿੱਚ ਰਿਕੁਐਸਟ ਕੀਤੀ ਕਿ ਸਾਨੂੰ ਪੋਸਟਰ ਚਾਹੀਦੇ ਅਸੀਂ ਪੈਂਟਾਗੋਨ ਦੇ ਵਿੱਚ ਪ੍ਰੋਗਰਾਮ ਕਰਨਾ I said, okay, no problem. I shipped mail to them the posters, and they did the Baisakhi there. There's a lot of more speakers were there, but this is just a remembering that the poster has reached so to the So, tell us, Sarvan ji, these posters on our screen, can you see them? In this, I want to say, because you have made a very special thing, not only an image, but text. And these posters, how did they design? What is the purpose of it? ਇਹ ਪੋਸਟਰ ਇਹੀ ਪੋਸਟਰ ਅਸੀਂ ਪਰੇਡਾਂ ਵਿੱਚ ਲੈ ਕੇ ਜਾਂਦੇ ਹਾਂ ਨਾ ਇਹੀ ਪੋਸਟਰ ਤਾਂ ਅਸੀਂ ਲੋਕਾਂ ਤੱਕ ਪਹੁੰਚਾਉਣੇ ਚਾਹੁੰਦੇ ਹਾਂ ਇੱਕ ਪਿਕਟੋਰੀਅਲ ਵੀ ਆ ਉੱਪਰ ਜਿਹੜੀ ਕੋਟੇਸ਼ਨ ਹੈਗੀ ਆ ਨੌਨ ਸਿੱਖ ਦੀ ਕੋਟੇਸ਼ਨ ਹੈਗੀ ਆ ਨਾ ਕਿ ਕਿਸੇ ਸਿੱਖ ਦੀ ਹੈਗੀ ਆ ਦੈਟ ਇਜ਼ ਦੀ ਬਿਊਟੀ ਆਫ ਦਿਸ ਥਿੰਗ ਇਹ ਜਿਹੜੀ ਪਿਸਟਰ ਪਿਕਚਰ ਤੁਸੀਂ ਹੁਣ ਦੇਖ ਰਹੇ ਆ ਇਹ ਜਿਹੜੀ ਖੱਬੇ ਪਾਸੇ ਹੈਗੀ ਆ ਉਹ ਵੀ ਆਰ ਨਾਓ ਇਨ ਟ੍ਰੈਂਚਸ ਓਕੇ ਇਹ ਡੇਵਿਡ ਓਮਿਸੀ ਦੀ ਕਿਤਾਬ ਲਿਖੀ ਹੋਈ ਆ ਡੇਵਿਡ ਡਾਕਟਰ ਡੇਵਿਡ ਓਮਿਸੀ ਨੂੰ ਪੰਜਾਬੀ ਨਹੀਂ ਸੀ ਆਉਂਦੀ ਡਾਕਟਰ ਡੇਵਿਡ ਮਿਸੀ ਨੇ ਪੰਜਾਬੀ ਸਿੱਖੀ ਤੇ ਉਸਨੇ ਜਿਹੜੇ ਲੈਟਰ ਡਿਊਰਿੰਗ ਵਰਲਡ ਵਾਰ ਦੇ ਵਿੱਚ ਸੈਂਸ ਹੁੰਦੇ ਸੀ ਅੱਗੇ ਨਹੀਂ ਦਿੱਤੇ ਗਏ ਉਹਨਾਂ ਨੂੰ ਰੀਡ ਕਰਕੇ ਇੰਗਲਿਸ਼ ਵਿੱਚ ਟ੍ਰਾਂਸਲੇਟ ਕਰਕੇ ਕਿਤਾਬ ਬਣਾਈ ਵਾਓ ਦਿਸ ਇਜ਼ ਅ ਕੋਟੇਸ਼ਨ ਫਰਮ ਹਿਸ ਬੁੱਕ ਵੀ ਆਰ ਨਾਓ ਇਨ ਦੀ ਟ੍ਰੈਂਚਸ ਐਂਡ ਵੀ ਆਰ ਫਾਈਟਿੰਗ ਵਿਦ ਗ੍ਰੇਟ ਕਰੇਜ ਵੀ ਹੈਵ ਨਾਓ I mean, so on and on and on. So there's a lot of history behind that. If you see, pause karo to main tuhanu ohde bare hrek dass sakda hare ko. Jehdi eh sajje passe picture dekh rahe hege apa Prime Minister Churchill ji sade sikhan nu mil rahe ya. Te world eh 1960 de vich Churchill ne ek parliament speech ditti si. ਉਹ ਪਾਰਲੀਮੈਂਟ ਸਪੀਚ ਦੀ ਇਹ ਗੱਲ ਹੋ ਰਹੀ ਹੈ ਇਸ ਕੁਟੇ ਜਿਹੜੀ ਉੱਪਰ ਹੈਗੀ ਆ ਜਦੋਂ ਕਿ ਸਾਡੇ ਬਜ਼ੁਰਗਾਂ ਨੂੰ ਮੋਟਰਸਾਈਕਲ ਤੇ ਹੈਲਮਟ ਪਾਉਣ ਨੂੰ ਕਿਹਾ ਜਾਂਦਾ ਸੀ ਆਵਰ ਬਜ਼ੁਰਗ ਫੌਟ ਫਾਰ ਦੈਟ ਨੋ ਵੀ ਵਿਲ ਨਾਟ then this is the quotation from that time wow. then when a Churchill you know I just want to go back to one thing before we talk about this next picture to see Churchill da naam litta hai you know paave ajj jo history books hagiyan ohna de vich ni koi vadde level te in qurbaniyan di sadi sikh community di jo den rahi hai in jangan de vich ohdi zyada gall nahi hundi but Winston Churchill famous prime minister jo england de prime minister si ge during world war 2 unna ne te vak vak hor vadde ohdeyan ne recognize kita us time recognize kita sikh regiment nu sikhan nu I mean that's such a huge deal right eh di ta gal koi kar hi nahi reha ajj my goodness ye assi us world war de time de picturean ya magazine diyan photoa kad ke dekhiye ਤਾਂ ਮੈਗਜ਼ੀਨਾਂ ਦੇ ਫਰੰਟ ਕਵਰ ਤੇ ਸਿੱਖਾਂ ਦੀਆਂ ਪਿਕਚਰਾਂ ਸੀਗੀਆਂ ਜਿਹੜੀ ਪਿਕਚਰ ਤੁਸੀਂ ਦੇਖ ਰਹੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾ ਰਹੇ ਆ ਉਸ ਟਾਈਮ ਦਾ ਫੇਮਸ ਮੈਗਜ਼ੀਨ ਪੇਪਰ ਸੀਗਾ ਆਈ ਸ਼ੁਡ ਹੈਵ ਐਡਡ ਦੈਟ ਦੇਅਰ ਫਰੰਟ ਕਵਰ ਤੇ ਸਾਡੇ ਬਜ਼ੁਰਗਾਂ ਦੀ ਫੋਟੋ ਸੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾ ਰਹੇ ਸੋ ਇਟ ਵਾਸ ਸੋ ਪਾਵਰਫੁਲ ਸਾਡੀ ਜਿਹੜੀ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਕਿ ਵੀ ਆਰ ਦੀ ਮਨੋਰਟੀ ਮਾਈਨੋਰਿਟੀ ਦੀ ਵੀ ਮਾਈਨੋਰਿਟੀ ਆ ਸਰ ਵੀ ਆਰ ਨਾਟ ਦੀ ਮਨੋਰਟੀ We are the minority of the minorities. Yeah.
but yet very highly visible. Yeah. We are failed to give our values sadiya ki hai ya lokan tak pahunchaun nu sada ehi ek mainu eh lagda ke bada badhiya tarika hai sadi. I just want to say hun tusi jo screen te vekh rahe viewers sadi picture vekh sakde city hall pahunche hoye ho, right? So once again is program te politics di aksar gal hundi hai, and ek kahawat hai, you know, if you don't have a seat at the table, you're on the menu, right? So apni community matlab khushi di gal vi hegi ki involve ho rahi hai politics de vich, but politics de vich involvement isn't just ki tusi ja ke election le khado te lado te jitto, hai na? It's things like this ki tusi apne elected officials de naal milo, unhanu dasso ki cheezan special aa saadi community bare. So you're doing this, right? City hall tusi pahunche, tusi kis tarah local officials nu jagrup kara rahe ho is cause bare? ये मेरे मैं तो एक सोर्स ही हैगा आ, ये मेरे दोस्त है अविनाश सिंह जी टोरंटो के बच्चे, इन्होंने मैनू पहले एक बार साढ़े पैलाटन गुरु घर आए, इन्होंने पोस्टर देखे, दे इनवाइटेड मी टू द गुरुद्वारा इन इन टोरंटो मिसिसागा बच्चे, तो उत्थे इन्होंने पूरी असी एग्जीबिशन लगाई. उस वेले कलैक्शन बहुत थोड़ी सी छोटी सी, and that poster end up in the city hall in Brampton city hall. Wow. That is what they took it there to the next level, taaki kal nu city hall de vich jado sade loki aun bijag sade ja ko kam karawan aun sada vi utthe message lagaya. Exactly. Absolutely, as there should be, and you know, once again, ये जो चीज़ है कोई एक single या एक कलोती effort दी नहीं गाल है, ये वक वक हुन तो सिर्फ खुद you're in the police ROTC है. ROTC is high school ना दे बच्चे पढ़ाई जानती है, जिना बच्चे ने high school तो बाद reserve, I think it's reserve officers training club, right? Yes. ਤੇ ਇਹਨਾਂ ਨੇ ਜਿਹੜੇ ਸੱਜਣ ਖੱਬੇ ਪਾਸੇ ਖੜੇ ਆ ਨਾ, ਇਹ ਇੱਥੇ ਆਏ ਆ ਤੇ ਸਾਨੂੰ ਇਹ ਕਹਿ ਰਹੇ ਸੀ ਵੀ ਅਸੀਂ ਸਿੱਖ ਬੁਆਏ ROTC ਚ ਲੈਣਾ ਚਾਹੁੰਦੇ ਹਾਂ. ਇਹਨਾਂ ਦਾ ਹੈੱਡ ਆਫਿਸ ਕਨੈਟੀਕਟ ਆ. ਵੀ ਗਿਵ ਹਿਮ ਦੇ ਪੋਸਟਰ, ਵੀ ਇਨਵਾਈਟ ਹਿਮ ਇਨ ਦੇ ਗੁਰਦੁਆਰਾ ਤਾਂ ਕਿ ਲੋਕ ਇਹਨਾਂ ਨਾਲ ਗੱਲਬਾਤ ਕਰ ਸਕਣ, ਕਿਸੇ ਨੇ ਮਿਲਟਰੀ ਜਾਣਾ ਹੋਵੇ. ਦੇ ਵਰ ਐਸਕਿੰਗ ਟੂ ਬ੍ਰੇਕ ਦੀ ਬੈਰੀਅਰ ਵਿਚ ਵੀ ਡਿਡ ਲਾਸਟ ਮੰਥ. ਪਿਛਲੇ ਮਹੀਨੇ ਇਹਨਾਂ ਦਾ ਇੱਕ ਆਪਣਾ ਸਰਦਾਰ ਮੁੰਡਾ ਹੁਣ ਪੂਰਾ ਇੱਥੋਂ ਗ੍ਰੈਜੂਏਟ ਹੋਇਆ. I love to hear this stuff ki kis tarah us time sade jo buzurg shaheed hoye unna di contributions nu laake tuhadi generation tuhada eh kam tusi is cheez nu agge laake aa rahe ho, ede karke jo agli peedhi hai sade naujawana de layi space ban rahi hai, paave oh high school de vich hoye jidda ROTC jo matlab you know it's a club ode vich tusi participate karde ho military style training cheezan sikhde ho, ya fir agge jaake west point ji universities to graduate karke sadi ithe military de vich hissa la rahe. Gal ise tarah jaari rahegi. Sarvan ji kithe na jao, ek choti ji break lete pause la rahe ha. Break to baad tusi kis tarah involve ho sakde ho te tonu ki karna chahida is cheez nu agge leke jaan layi ohdi gal karange. Milde ha break to us baad. ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ. ਉਮੀਦ ਹੈ ਕਿ ਤੁਹਾਡੇ ਲੌਂਗ ਵੀਕਐਂਡ ਵਧੀਆ ਰਿਹਾ ਹੋਏਗਾ. ਅਤੇ ਇਹ ਲੌਂਗ ਵੀਕਐਂਡ ਕਿਉਂ ਆਪਾਂ ਮਨਾ ਰਹੇ ਹਾਂ ਇਹਦੀ ਗੱਲ ਕਰਨੀ ਬਹੁਤ ਇੰਪੋਰਟੈਂਟ ਹੈ, ਖਾਸ ਕਰਕੇ ਇਹ ਸਾਡੀ ਕਮਿਊਨਿਟੀ ਨੂੰ ਕਿਸ ਤਰ੍ਹਾਂ ਇੰਪੈਕਟ ਕਰਦੀ ਅਤੇ ਸਾਡੀ ਕਮਿਊਨਿਟੀ ਨੂੰ ਕੀ ਕੁਛ ਕਰਨਾ ਚਾਹੀਦਾ ਹੈ ਇਸ ਦਿਹਾੜੇ 'ਤੇ, ਮੈਮੋਰੀਅਲ ਡੇ 'ਤੇ. ਇਸ ਮੁੱਦੇ 'ਤੇ ਸਾਡੇ ਨਾਲ ਗੱਲ ਕਰਨ ਲਈ ਜੁਆਇਨ ਕਰ ਰਿਹਾ ਸਾਨੂੰ ਸਰਵਨ ਸਿੰਘ ਬੋਲੀਨਾ ਜੀ ਸ਼ਿਕਾਗੋ ਤੋਂ. ਸਰਵਨ ਜੀ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ. ਸਰ ਯੂ ਨੋ ਇਹ ਸਾਡਾ ਅਖੀਰ ਦਾ ਸੈਗਮੈਂਟ ਹੈ, ਸੋ ਮੈਨੂੰ ਹਮੇਸ਼ਾ ਵਧੀਆ ਲੱਗਦਾ ਕਿ ਜਦੋਂ ਮੈਂ ਵਿਊਅਰਸ ਲਈ ਕੋਈ ਕਾਲ ਟੂ ਐਕਸ਼ਨ ਦਵਾਂ, ਹੈ ਨਾ. ਸੋ ਤੁਸੀਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਤੁਸੀਂ ਕਿਸ ਤਰ੍ਹਾਂ ਇਸ ਕੌਜ਼ ਦੇ ਵਿੱਚ, ਇਸ ਕੰਮ ਦੇ ਵਿੱਚ, ਇਸ ਸੇਵਾ ਦੇ ਵਿੱਚ ਇਨਵੋਲਵ ਹੋਏ, ਤੁਹਾਡੀ ਸ਼ੁਰੂਆਤ ਹੋਈ, ਕਿਸ ਤਰ੍ਹਾਂ ਇਹ ਕੰਮ ਗਰੋ ਹੋਇਆ, ਇਹ ਜੋ ਤੁਸੀਂ ਕੌਜ਼ ਚੁੱਕਿਆ ਇਹਨੂੰ ਤੁਸੀਂ ਕਿਸ ਕਿਸ ਥਾਂ ਤੱਕ ਨਹੀਂ ਪਹੁੰਚਾਇਆ, ਭਾਵੇਂ ਉਹ ਤੁਹਾਡੇ ਲੋਕਲ ਇਲੈਕਟਡ ਅਫੀਸ਼ਲਸ ਹੋਣ, ਮੈਮੋਰੀਅਲ ਡੇ ਪਰੇਡਸ ਨੇਸ਼ਨ ਵਾਈਡ, ਯੂ ਨੋ ਪੈਂਟਾਗੋਨ ਤੱਕ ਸਾਡੀ ਕੈਪੀਟਲ ਦੇ ਵਿੱਚ, ਐਂਡ ਈਵਨ ਇੰਟਰਨੈਸ਼ਨਲੀ ਕੈਨੇਡਾ ਤੱਕ ਇਹ ਕੰਮ ਪਹੁੰਚਿਆ ਹੋਇਆ. ਸਰਵਨ ਜੀ ਸਭ ਤੋਂ ਪਹਿਲੇ ਤਾਂ ਮੀਨ ਆਈ ਨੋ ਕਿ ਮੈਮੋਰੀਅਲ ਡੇ ਦੀ ਪਰੇਡਸ ਪਿਛਲੇ ਸਾਲ ਨਹੀਂ ਹੋਈਆਂ, ਇਸ ਸਾਲ ਵੀ ਕੋਵਿਡ ਕਰਕੇ ਲਿਮਿਟੇਸ਼ਨਸ ਹੈਗੀਆਂ, ਬਟ ਯੂ ਨੋ ਆਈ ਵਾਂਟ ਟੂ ਟਾਕ ਅਬਾਊਟ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਵਿਊਅਰਸ ਨੂੰ ਦੱਸਣਾ ਚਾਹੋਗੇ ਅਤੇ ਕੀ ਤੁਹਾਡੀ ਉਹਨਾਂ ਤੋਂ ਮੰਗ ਹੈ ਕਿ ਕਿਸ ਤਰ੍ਹਾਂ ਉਹ ਇਸ ਕੰਮ ਨੂੰ ਅੱਗੇ ਲੈ ਕੇ ਜਾ ਸਕਦੇ ਆ? ਮੇਰੀ ਕੋਸ਼ਿਸ਼ ਇਹ ਹੈ ਕਿ ਜੇ ਅਸੀਂ ਆਪਣੇ ਆਪਣੇ ਟਾਊਨ ਦੇ ਵਿੱਚ ਇਸ ਮਟੀਰੀਅਲ ਨੂੰ ਲਿਜਾਣਾ ਸ਼ੁਰੂ ਕਰ ਦਈਏ ਅਤੇ ਇਨਵੋਲਵ ਹੋਣਾ ਸ਼ੁਰੂ ਕਰ ਦਈਏ ਤਾਂ ਇਹਦੇ ਵਿੱਚੋਂ ਬਹੁਤ ਕੁਛ ਹੋਰ ਵੀ ਨਿਕਲੇਗਾ ਜੀ.
there will be lot of more opportunity. Local schools vich gallan jandiyan jadon tusi local parade vich gaye ਲੋਕਾਂ ਨੇ ਪਿਕਚਰਾਂ ਖਿੱਚੀਆਂ ਘਰ ਗੱਲਾਂ ਕੀਤੀਆਂ ਸਕੂਲਾਂ ਵਿੱਚ ਗੱਲਾਂ ਪਹੁੰਚ ਗਈਆਂ ਸਕੂਲਾਂ ਦੇ ਵਿੱਚ ਇਹ ਪੋਸਟਰ ਜੋ ਕੋਈ ਬੱਚਿਆਂ ਨੂੰ ਵਰਡ ਵਰਡ ਪੜ੍ਹਾਈ ਜਾਂਦੀ ਆ ਕਈ ਵਾਰੀ ਮੇਰੇ ਕੋਲ ਬੋਰੋ ਵੀ ਕਰ ਲੈਂਦੇ ਆ ਮਟੀਰੀਅਲ ਹੋਰ ਵੀ ਚਾਹੀਦਾ ਆ ਆਈ ਵਾਂਟ ਟੂ ਗਿਵ ਇਟ ਟੂ ਦੈਮ ਗੋ ਡਿਸਪਲੇਨ ਯੂਅਰ ਸਕੂਲਸ ਵੈਨ ਦੇ ਟਾਕਿੰਗ ਅਬਾਊਟ ਤਾਂ ਕਿ ਤੁਹਾਡੀ ਵੀ ਗੱਲ ਹੋ ਸਕੇ ਤੁਹਾਡੀ ਵੀ ਗੱਲ ਵੀ ਲੋਕਾਂ ਨੂੰ ਜਾ ਸਕੇ ਸਪੈਸ਼ਲੀ ਦੋਜ਼ ਟੀਚਰ ਹੂ ਟੀਚਿੰਗ ਇਨ ਹਾਈ ਸਕੂਲ ਦੇ ਫੋਲੋ ਦੀ ਸਕੂਲ ਪੈਟਰਨ ਜਾਂ ਉਹਨਾਂ ਦੇ ਜਿਹੜਾ ਸਕੂਲ ਲੈਸਨ ਹੋਏ ਹੁੰਦੇ ਆ ਉਹ ਤੋਂ ਬਾਹਰ ਜਾਣਾ ਨਹੀਂ ਚਾਹੁੰਦੇ ਹੁੰਦੇ ਲੇਕਿਨ ਜਦੋਂ ਤੁਸੀਂ ਉਹਨਾਂ ਨੂੰ ਦਿਖਾਉਂਦੇ ਆ ਦੇ ਮੱਲੋ ਮੱਲੀ ਉਹਨਾਂ ਨੂੰ ਦਿਖਾਉਣਾ ਪੈਂਦਾ ਕਰਨਾ ਪੈਂਦਾ ਇਸ ਕਰਕੇ ਸਾਡੀ ਮੇਰੀ ਕੋਸ਼ਿਸ਼ ਇਹ ਆ ਕਿ ਜਿੱਥੇ ਵੀ ਆਪਾਂ ਲੋਕ ਜੇ ਸਿੱਖ ਆਈਡੈਂਟੀ ਨੂੰ ਸਿੱਖ ਵੈਲਿਊਜ਼ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿਉਂਕਿ ਜਦੋਂ ਅਸੀਂ ਕਿਸੇ ਵੀ ਕਮਿਊਨਿਟੀ ਦੇ ਵਿੱਚ ਬਾਹਰ ਜਾਂਦੇ ਹਾਂ ਨਾ ਤਾਂ ਸਾਡੇ ਕੋਲ 20-25 ਸੈਕਿੰਡ ਹੁੰਦੇ ਕਿਸੇ ਨਾਲ ਗੱਲ ਉਹਨਾਂ ਦੀ ਅਟੈਂਸ਼ਨ ਲੈਣ ਲਈ ਅਤੇ ਇੱਕ ਇਹ ਸਬਜੈਕਟ ਐਸਾ ਆ ਕਿ ਜਿਹੜਾ ਇਸ ਦਿਨ ਦੇ ਵਿੱਚ ਜਾਂ ਇਸ ਮਹੀਨੇ ਦੇ ਵਿੱਚ ਜਾਂ ਲੋਕ ਸੁਣਦੇ ਆ ਸੁਣਨਾ ਚਾਹੁੰਦੇ ਆ ਹੋਰ ਜਾਣਨਾ ਮੰਗਦੇ ਹੈਗੇ ਆ ਸਪੈਸ਼ਲੀ ਦਿਸ ਇਜ਼ ਦੀ ਟਾਈਮ ਵੇਅਰ ਦੀ ਇਨਫੋਰਮੇਸ਼ਨ ਇਜ਼ ਇਨ ਅਵਰ ਪਾਕਿਟਸ ਸੋ ਵੀ ਕੈਨ ਸ਼ੇਅਰ ਵਿਦ ਬਿਯੋਂਡ ਅਵਰ ਨੌਲੇਜ ਵੀ ਕਿੱਥੇ ਕਿੱਥੇ ਜਦੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਆਈ ਡਿਡਨਟ ਹੈਵ ਦੀ ਸਕੋਪ ਟੂ ਥਿੰਕ ਹਾਊ ਫਾਰ ਵੀ ਵਿਲ ਗੈਟ ਪਰ ਮੇਰੀ ਕੋਸ਼ਿਸ਼ ਜਿਹੜੀ ਇਹੀ ਆ ਕਿ ਜਦੋਂ ਮੈਂ ਟਰੈਵਲ ਕਰਦਾ ਮੈਂ ਇੱਕਦਾ ਸੈੱਟ ਨਾਲ ਲੈ ਜਾਂਦਾ ਹਾਂ ਉਹ ਗੁਰਦੁਆਰੇ 'ਚ ਡਿਸਪਲੇ ਕਰ ਦਿੰਦੇ ਹੈਗੇ ਹਾਂ ਕੋਈ ਦੇਖੇਗਾ ਪੜ੍ਹੇਗਾ ਕੋਈ ਲਏਗਾ ਕੋਈ ਲਗਾਏਗਾ ਜਾਂ ਉਹ ਪਿਕਚਰ ਖਿੱਚ ਕੇ ਲੈ ਜਾਏਗਾ ਬਾਅਦ 'ਚ ਅੱਗੇ ਵੀ ਸ਼ੇਅਰ ਹੁੰਦੀਆਂ ਰਹਿਣਗੀਆਂ ਸੋ ਇਸ ਕਰਕੇ ਉਹਨਾਂ ਨੇ ਕੋਈ ਰੈਫਰੈਂਸ ਲੈਣਾ ਹੋਵੇ ਤਾਂ ਉਹ ਕੋਟੇਸ਼ਨ ਜਾਂ ਕਿੱਥੋਂ ਆਈਆਂ ਕੌਣ ਉਹਦਾ ਆਥਰ ਹੈ ਇਟ ਇਜ਼ ਆਲਵੇਜ਼ ਦੇਅਰ ਔਨ ਟਾਪ ਆਫ ਦੈਟ ਪੋਸਟਰਸ ਜੀ ਅਤੇ ਮੇਰੀ ਤਾਂ ਇਹੀ ਕੋਸ਼ਿਸ਼ ਹੈਗੀ ਆ ਵੀ ਜਾ ਕੇ ਮੋਰ ਇਨਫੋਰਮੇਸ਼ਨ ਯੂ ਕੈਨ ਸੀ ਔਨ www americansikhcommunity.com ਤੇ ਜਿਹੜੀ ਵੱਡੀ ਸਭ ਤੋਂ ਜ਼ਿਆਦਾ ਗੱਲ ਇਹ ਹੈਗੀ ਹੈ ਕਿ ਮੈਂ ਜਿਹੜਾ ਅਗਲਾ ਪ੍ਰੋਜੈਕਟ ਵੀ ਮੈਂ ਸ਼ੇਅਰ ਕਰ ਦਵਾਂ ਮਾੜਾ ਜਿਹਾ ਕਿ ਅਸੀਂ ਜਦੋਂ ਸ਼ੁਰੂ ਵਿੱਚ ਤੁਸੀਂ ਮੈਂਸ਼ਨ ਕੀਤਾ ਸੀਗਾ ਕਿ ਸਾਡੀ ਨਗਰ ਕੀਰਤਨ ਹੋਇਆ ਕਰਦੇ ਆ ਸਾਡਾ ਵਿਸਾਖੀ ਦੀ ਪਰੇਡ ਹੋਇਆ ਕਰਦੀ ਆ ਅਤੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਲੈ ਕੇ ਜਾਂਦੇ ਹਾਂ ਜਦੋਂ ਉਹ ਲੈ ਕੇ ਜਾਂਦੇ ਹਾਂ ਤਾਂ ਜਿਹੜੇ ਸਾਡੇ ਉਸ ਵੇਲੇ ਲੋਕ ਬਾਹਰੋਂ ਨੌਨ ਸਿੱਖ ਦੇਖ ਰਹੇ ਆ ਜਾਂ ਸਾਨੂੰ ਵਾਚ ਕਰ ਰਹੇ ਆ ਜਾਂ ਮੀਡੀਆ ਰਾਹੀਂ ਜਾਂ ਲਾਈਵ ਉਹ ਮੈਸੇਜ ਕੀ ਲੈ ਕੇ ਜਾਂਦੇ ਆ ਕਿ ਵਟ ਇਜ਼ ਦਿਸ ਆਲ ਅਬਾਊਟ ਉਹਦੇ 'ਤੇ ਫਿਰ ਮੈਂ ਕੰਮ ਸ਼ੁਰੂ ਕੀਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਇੰਪੋਰਟੈਂਸ ਆ ਲੋਕਾਂ ਤੱਕ ਪਹੁੰਚਾਉਣ ਲਈ ਕਿ ਇਹਦੇ ਲਈ ਵੈਸਟਰਨ ਸਕਾਲਰ ਕੀ ਕਹਿੰਦੇ ਆ ਹਾਂਜੀ ਸੋ ਅੰਡਰ ਦੀ ਸੇਮ ਸਬਜੈਕਟ ਸੇਮ ਸਿਕਸ ਕੰਟਰੀਬਿਊਸ਼ਨ ਵਰਲਡ ਵਾਰ ਦੈਨ ਆਈ ਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਲੀ scripture of sikhs wow one of the western scholar pearl buck dorothy field dalai lama there are so many western scholars jinane guru granth sahib ji padhya ohde bare likhya fir unhan diyan quotations lai ke main ek oh series banayi hagi ha jehdi ke tusi website te dekh sakde hage ha koi mera khayal hai bhai 14 ya 15 poster ban chuke hai there are so many on the drawing board too so this goes in parallel and also I'm working on the next thing is the Sikh nation builder banda singh bahadur assi apni navi paneeri nu naal kivein launa aya navi paneeri nu naal launa sada ek challenge hega aya oh challenge assi qabooliya nahi hai is karke ki navi paneeri nu naal laun layi different approach sanu karni payegi taan ki sadi navi paneeri sade naal judi reh sake ਸਰਵਨ ਜੀ ਯੂ ਨੋ ਇੱਥੇ ਸਿਰਫ ਇੱਕ ਗੱਲ ਮਤਲਬ ਜ਼ਹਿਨ 'ਚ ਆਉਂਦੀ ਹੈ ਕਿ ਭਾਵੇਂ ਉਹ ਤੁਹਾਡਾ ਹੱਕ ਹੋਏ ਭਾਵੇਂ ਉਹ ਓਪਰਚੁਨਿਟੀ ਹੋਏ ਕੋਈ ਵੀ ਤੁਹਾਨੂੰ ਉਹ ਪਲੇਟ 'ਤੇ ਰੱਖ ਕੇ ਤਾਂ ਦਿੰਦਾ ਨਹੀਂ ਹੈ ਹੱਕ ਲਈ ਵੀ ਤੁਹਾਨੂੰ ਲੜਨਾ ਪੈਂਦਾ ਹੈ ਅਤੇ ਓਪਰਚੁਨਿਟੀ ਨੂੰ ਤੁਹਾਨੂੰ ਲੱਭਣਾ ਪੈਂਦਾ ਹੈ ਨਾ ਸੋ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਲਾਈਕ ਇਹ ਛੋਟਾ ਜਿਹਾ ਪ੍ਰੋਜੈਕਟ ਸ਼ੁਰੂ ਹੋਇਆ ਸੀ ਇੱਕ ਪਿਕਚਰ ਦੇ ਨਾਲ ਹੁਣ ਤੁਸੀਂ ਥਾਂ ਥਾਂ 'ਤੇ ਪੋਸਟਰ ਨਾਲ ਲੈ ਕੇ ਵੀ ਜਾਂਦੇ ਹੋ ਲੋਕਾਂ ਨੂੰ ਦੱਸਦੇ ਹੋ ਤੁਸੀਂ ਇਸ ਚੀਜ਼ ਨਾਲ ਸਹਿਮਤ ਨਹੀਂ ਰਹੇ ਕਿ ਇਹ ਪੋਸਟਰ ਮੈਂ ਆਪਣੇ ਗੁਰਦੁਆਰੇ ਤੱਕ ਪਹੁੰਚਾਤਾ ਜਾਂ ਆਪਣੇ ਸਿਟੀ ਕਾਊਂਸਲ ਨੂੰ ਦੇਤਾ ਜਾਂ ਕਿਸੇ ਪਰੇਡ ਵਿੱਚ ਚੱਕ ਕੇ ਆਪਾਂ ਇੱਕ ਵਾਰੀ ਮਾਰਚ ਕਰ ਲਿਆ ਬਾਰ ਬਾਰ ਤੁਸੀਂ ਇਸ ਕੰਮ ਵਿੱਚ ਲੱਗੇ ਹੋਏ ਹੋ ਥਾਂ ਥਾਂ 'ਤੇ ਇਹਨੂੰ ਪਹੁੰਚਾ ਰਹੇ ਹੋ ਭਾਵੇਂ ਉਹ ਸਕੂਲ ਹੋਏ ਲਾਇਬ੍ਰੇਰੀ ਹੋਏ ਅਫੀਸ਼ਲ ਕੋਈ ਮਤਲਬ ਮਿਲੀਟਰੀ ਆਫਿਸ ਹੋਏ ਜਾਂ ਗੁਰਦੁਆਰੇ ਹੋਣ ਸਾਡੇ ਹੈ ਨਾ ਆਈ ਮੀਨ ਦੈਟਸ ਮੈਂ ਕਹਾਂਗੀ ਇਹ ਚੀਜ਼ ਤੋਂ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ ਐਂਡ ਆਈ ਐਮ ਸੋ ਹੈਪੀ ਟੂ ਹੀਅਰ ਕਿ ਤੁਹਾਡੇ ਜੋ ਨਵੇਂ ਪ੍ਰੋਜੈਕਟਸ ਹੈਗੇ ਇੱਕ ਵਾਰੀ ਫਿਰ ਤੁਸੀਂ ਸਿਰਫ ਤਾਂ ਸਿਰਫ ਜੋ ਸਿੱਖਾਂ ਦੀ ਇਨਵੋਲਵਮੈਂਟ ਦੇਣ 'ਤੇ ਸ਼ਹੀਦੀਆਂ ਨਹੀਂ ਆ ਦੁਨੀਆ ਦੇ ਵੱਡੇ ਵੱਡੀ ਵਾਰਸ ਦੇ ਵਿੱਚ ਉਹਦੇ ਤੱਕ ਸਹਿਮਤ ਨਹੀਂ ਰਹੇ ਇਟਸ ਸੋ ਇੰਪੋਰਟੈਂਟ ਕਿ ਤੁਸੀਂ ਦੱਸ ਰਹੇ ਹੋ ਨੋਨ ਇੰਡੀਅਨਸ ਨੂੰ ਵੈਸਟਰਨਰਸ ਨੂੰ ਕਿ ਸਾਡੇ ਗੁਰੂ ਕਿਸ ਸਰੂਪ ਵਿੱਚ ਸਾਡੇ ਨਾਲ ਰਹਿੰਦੇ ਹੈ ਸਾਡੇ ਨਾਲ ਮੌਜੂਦ ਹਨ ਅਤੇ ਕੀ ਸਾਡੀ ਪਰੰਪਰਾ ਹੈ ਐਂਡ ਉਹਦੇ ਤੋਂ ਵੀ ਇਲਾਵਾ ਤੁਸੀਂ ਯੂ ਨੋ ਆਈ ਦਿਸ ਨੈਕਸਟ ਪ੍ਰੋਜੈਕਟ ਯੂਥ ਨੂੰ ਅਗਲੇ ਅੱਗੇ ਲੈ ਕੇ ਆਉਂਦਾ ਇਟਸ ਇਟਸ ਰੀਅਲੀ
वेरी इंपॉर्टेंट, आई एम सो ग्लैड टू सी दी जानकारी शेयर की। वैबसाइट सरवण जी की स्क्रीन पर लिखी हुई है। सरवण जी जीता करता है थोड़े इस तरह गल करते रहन समा इजाजत दी जाने आने तुसी की कुछ कहना चाहोगे सर? मैं चाहना क्या कि जोड़े साढ़े सिख कम्यूनिटीज़ इस वेले दुनिया भर के हरेक बड़े शहर के असी है, पर असी ये इस प्रोजेक्ट न अमेरिका के लियाइए कि साढ़े बजुर्गों का भी कोई मोनूमेंट डीसी के लगे। दिस इज अवर डू दैट। So important. What a good call to action, Sarvan ji. Saade sikhan da bhi monument lagna chahida. I love that. Is cheez te jarur tode naal fir connect karange. Once again, Memorial Day special episode, Sarvan Singh Bolina ji, jo is project vich kinne lambe samay to kam kare, remembering those who gave their lives for us. Sarvan ji, thank you so much for joining us. Dat ke lagge raho. ਸਾਡੀ ਸਪੋਰਟ ਤੁਹਾਡੇ ਨਾਲ ਹੈ। ਇੱਕ ਵਾਰੀ ਫਿਰ ਵੈਬਸਾਈਟ ਸਕਰੀਨ ਤੇ ਲਿਖੀ ਹੋਈ ਹੈ। ਥੈਂਕ ਯੂ ਵੈਰੀ ਮੱਚ ਗਿਵਨ ਮੀ ਦੀ ਓਪਰਚੁਨਿਟੀ ਟੂ ਐਕਸਪ੍ਰੈਸ ਮਾਈ ਫੀਲਿੰਗ। ਆਫ ਕੋਰਸ, ਸਤਿ ਸ੍ਰੀ ਅਕਾਲ। ਤੇ ਮੈਂ ਵਿਊਅਰਸ ਯਾਨੀ ਨੇ ਸਿਰਫ ਇਹੀ ਕਹਿਣਾ ਚਾਹੁੰਦੀ, ਇੱਕ ਵਾਰੀ ਫਿਰ ਮੈਮੋਰੀਅਲ ਡੇ, ਅੱਜ ਸ਼ਹੀਦੀ ਦਿਵਸ ਆਪਾਂ ਮਨਾ ਰਹੇ ਹਾਂ ਯੂਨਾਈਟਿਡ ਸਟੇਟਸ ਦੇ ਵਿੱਚ, ਇਹ ਸਿਰਫ ਇੱਕ ਹੋਲੀਡੇ, ਇੱਕ ਲੌਂਗ ਵੀਕਐਂਡ ਨਹੀਂ ਆ। ਇਹ ਦਿਨ ਆ ਉਹਨਾਂ ਨੂੰ ਯਾਦ ਕਰਨ ਦਾ ਜਿਨ੍ਹਾਂ ਦੀ ਜਾਨਾਂ ਸੈਕਰੀਫਾਈਸ ਹੋਈਆਂ, ਉਹ ਸਾਡੀ ਆਜ਼ਾਦੀ ਲਈ, ਸਾਡੀ ਲਿਬਰਟੀ ਲਈ, ਸਾਡੇ ਹੱਕ ਲਈ ਉਹ ਸ਼ਹੀਦ ਹੋਏ ਹਨ। ਐਂਡ ਉਹਨਾਂ ਦੀ ਗਿਣਤੀ ਦੇ ਵਿੱਚੋਂ ਸਾਡੀ ਕੌਮ ਦੀ ਵੀ ਬਹੁਤ ਵੱਡੀ ਦੇਣ ਰਹੀ ਹੈ। ਇਸ ਚੀਜ਼ ਬਾਰੇ ਹੋਰ ਜਾਣਕਾਰੀ ਅਗਰ ਤੁਸੀਂ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨ ਜਾਂ ਸਾਡੇ ਗੈਸਟ ਲਈ ਰੱਖਣਾ ਚਾਹੁੰਦੇ, ਸਾਨੂੰ ਲਿਖ ਸਕਦੇ ਹੋ info@justbroadcasting.com, ashmita@justbroadcasting.com। ਹੁਣ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।